थल्ले भेजेगा, साडे कोल सूचना थल्ले आंदी जाएगी। ये प्रबंध है ते काफ़ी मुस्तैदी वाला प्रबंध है, जेड़ा आटोमैटिक है, सारा रोबोटिक ड्रिवन है, आटोमैटिक है, अपने आप सब कुछ होना है, थल्लों जेड़ा कंट्रोल है बस। तो इस करके ये बड़ी वड्डी एक प्राप्ति है आज़ाद भारत की। ਇਹ ਅਸੀਂ ਇਹ ਚੰਦਰਯਾਨ 3 ਤਾਂ ਕਹਿੰਦੇ ਆ। ਚੰਦਰਯਾਨ ਵੀ ਅਸੀਂ ਯਾਨ ਕੀ ਹੈ? ਯਾਨ ਹੈਗਾ ਪਲਾੜੀ ਵਿਮਾਨ, ਅਸੀਂ ਉਹਨੂੰ ਯਾਨ ਕਿਹਾ। ਚੰਦਰ ਅਸੀਂ ਚੰਦਰਮਾ ਨੂੰ, ਕਿਉਂਕਿ ਅਸੀਂ ਚੰਦਰਮਾ ਕਹਿੰਦੇ ਬਾਕੀ ਤਾਂ ਲੂਨਰ ਫਲਾਣਾ ਕਹਿੰਦੇ ਨੇ, ਇਸ ਕਰਕੇ ਉਹਨੂੰ ਲੂਨਰ ਮਿਸ਼ਨ ਵੀ ਕਹਿੰਦੇ ਨੇ। ਇੱਕ ਮੈਂ ਦਰਸ਼ਕਾਂ ਦੀ ਜਾਣਕਾਰੀ ਵਾਸਤੇ ਦੱਸਾਂ, ਕਈ ਆਪਾਂ ਕਹਿੰਦੇ ਆ ਵੀ ਇਹਨੂੰ PSLV, ਇਹਨੂੰ SLV GSLV ਦੇ ਰਾਹੀਂ ਇਹ ਵਹੀਕਲ ਹੁੰਦਾ ਹੈ। ਇਹ ਵਹੀਕਲ ਕੀ ਕਰਦਾ ਹੈ, ਜਿਵੇਂ ਅਸੀਂ ਇਹਨੂੰ ਪ੍ਰੋਪੈਲਰ ਕਹਿੰਦੇ, ਮੈਂ ਆਪਾਂ ਇੱਕ ਉਹ ਬੱਚੇ ਨਾ ਆਤਿਸ਼ਬਾਜ਼ੀ ਚਲਾਉਂਦੇ ਨੇ, ਆਤਿਸ਼ਬਾਜ਼ੀ ਜਿਹੜੀ ਉਹ ਜਹਾਜ਼ ਉੱਤੇ ਚੜ੍ਹਦਾ ਹੈ, ਉਹਦੀ ਬੱਤੀ ਨੂੰ ਅੱਗ ਲਾ ਦਿੰਦੇ ਨੇ ਦੀਵਾਲੀ ਵੇਲੇ, ਉਹ ਛੂੰ ਕਰਦਾ, ਉਹਦੇ ਥੱਲੇ ਉਹ ਨਿਕਲਦਾ ਜਾਂਦਾ ਤੇ ਉਹ ਜਿੰਨਾ ਥੱਲੇ ਜ਼ੋਰ ਨਾਲ ਨਿਕਲਦਾ ਉਨਾ ਹੀ ਉੱਤੇ ਚੜ੍ਹਦਾ ਜਾਂਦਾ। ਇਹੀ ਇਹ ਪ੍ਰੋਪੈਲਰ ਇਹਦੇ ਜਿਹੜੇ ਨੇ ਥੱਲੇ, ਇਹ ਕੀ ਹੈ, ਉਹ ਥੱਲੇ ਨਿਕਲਦਾ ਜਾਂਦਾ, ਉਹਦੇ ਚ ਫਿਊਲ ਭਰਿਆ ਹੁੰਦਾ ਨਾਲ, ਪਹਿਲਾਂ ਸੋਲਿਡ ਫਿਊਲ ਹੁੰਦਾ ਹੈ। ਅੱਜ ਇਹ ਵੀ ਧਿਆਨ ਰੱਖਿਆ, ਸੋਲਿਡ ਫਿਊਲ ਦਾ, ਲਿਕੁਇਡ ਫਿਊਲ ਦਾ, ਇਦੋਂ ਅੱਗੇ ਕ੍ਰਾਇਓਜੈਨਿਕ ਫਿਊਲ ਦਾ। ਕ੍ਰਾਇਓਜੈਨਿਕ ਫਿਊਲ ਇਹ ਹੁੰਦਾ ਹੈ ਕਿ ਉਹ ਵੱਡੇ ਤੋਂ ਵੱਡੇ ਟੈਂਪਰੇਚਰ ਦੇ ਉੱਤੇ ਵੀ ਤਰਲ ਰਹਿੰਦਾ ਹੈ, ਤੇ ਇਸ ਕਰਕੇ ਇਹ ਤਿੰਨੇ ਤਰ੍ਹਾਂ ਦਾ ਫਿਊਲ ਇਹਦੇ ਵਿੱਚ ਹੈ। ਇਹ ਵੀ ਸਾਡੀ ਇੱਕ ਹੈਗੀ ਹੈ ਇਸ ਵਾਰੀ ਦੀ ਪ੍ਰਾਪਤੀ, ਜਾਂ ਕਹਿ ਲਓ ਇਹਦੀ ਸਾਡੀ ਸੋਗਮੀ ਕਿ ਅਸੀਂ ਠੀਕ ਰੱਖੀਏ, ਸਾਡਾ ਸਫਲ ਹੋਈਏ ਅਸੀਂ। ਉਹਦੇ ਵਾਸਤੇ ਜਿਹੜੇ ਸਾਨੂੰ ਕਿਤੇ ਖਤਰਾ ਸੀ ਵੀ ਆਹ ਗੱਲ ਹੋ ਸਕਦੀ, ਆਹ ਹੋ ਸਕਦੀ ਹੈ, ਉਹ ਵੀ ਸਾਡੇ ਵਿਗਿਆਨੀਆਂ ਨੇ ਕਾਫੀ ਇਹਦੇ 'ਚ ਕੋਸ਼ਿਸ਼ ਕਰੀ ਹੈ। ਸੋ ਇਹਦੇ ਨਾਲ ਜਦ ਅਸੀਂ ਉਹ ਜਿਹੜਾ ਲਾਂਚ ਵਹੀਕਲ ਹੈ ਉਹਨੂੰ ਜੀਓ ਸਿੰਕਰੋਨਾਈਜ਼, ਯਾਨੀ ਕਿ ਸੱਤਾ ਦੇ ਨਾਲ ਇਕਸੁਰਤਾ ਰੱਖਣ ਵਾਲਾ ਸੈਟੇਲਾਈਟ ਲਾਂਚ ਵਹੀਕਲ, SLV। ਸੈਟੇਲਾਈਟ ਮੀਨ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਯਾਨ, ਠੀਕ ਹੈ ਨਾ, ਪੁਲਾੜੀ ਯਾਨ। ਤੇ ਲਾਂਚ ਵਹੀਕਲ ਮੀਨ ਉਹਨੂੰ ਉੱਤੇ ਲੈ ਕੇ ਜਾਣ ਵਾਲਾ ਵਾਹਨ। ਜਿਵੇਂ ਕਹਿੰਦਾ ਉਹ ਗਰੁੜ ਵਾਹਨ ਸੀ ਭਗਵਾਨ ਦਾ, ਤੇ ਉਦਾਂ ਦਾ ਇਹ ਵਾਹਨ ਹੁੰਦਾ ਹੈ ਜਿਹੜਾ ਉਹਨੂੰ ਉੱਤੇ ਲੈ ਕੇ ਜਾਂਦਾ ਹੈ, ਇਸ ਕਰਕੇ ਇਹਨੂੰ ਲਾਂਚ ਵਹੀਕਲ ਕਹਿੰਦੇ ਨੇ। ਸੋ ਇਹ ਗੱਲ, ਇੱਕ ਆਰਬਿਟਰ ਹੁੰਦਾ, ਆਰਬਿਟਰ ਅਸੀਂ 100 ਕਿਲੋਮੀਟਰ ਦੀ ਉਚਾਈ ਤੇ ਛੱਡ ਦਿੰਦੇ ਆ, ਉਹ ਘੁੰਮਦਾ ਰਹਿੰਦਾ। ਪਹਿਲਾਂ ਆਰਬਿਟਰ ਛੱਡ ਦਈਦਾ, ਫਿਰ ਇਹ ਜਿਹੜਾ ਲੈਂਡਰ ਹੈ ਇਹ ਸੈਟੇਲਾਈਟ ਦੇ ਨਾਲ ਅੱਗੇ ਜਾਂਦਾ ਹੈ। ਇਹ ਤਕਰੀਬਨ 179.192 ਕਿਲੋਮੀਟਰ ਦੀ ਦੂਰੀ ਦੇ ਉੱਤੇ ਪਹੁੰਚ ਕੇ ਚੰਦਰਮਾ ਦੀ ਸਤਹ ਤੇ ਇਹਨੇ ਪਹੁੰਚਣਾ ਹੈ, ਤੇ ਇਹਨੇ 23 ਅਗਸਤ ਤੱਕ ਉੱਥੇ 23-24 ਅਗਸਤ ਤੱਕ 23 ਜਾਂ 24 ਮਤਲਬ ਹੈ 23 ਪਰ ਅੰਦਾਜ਼ਾ ਇੱਕ ਵੀ ਜੀ ਬਿਲਕੁਲ 24 ਸੋ 23-24 ਅਗਸਤ ਤੱਕ ਇਹਨੇ ਪਹੁੰਚ ਜਾਣਾ ਹੈ। 42 ਦਿਨ ਦਾ ਇਹ ਮਿਸ਼ਨ ਹੈ, ਤੇ ਇਸ ਦੇ ਵਿੱਚ ਉੱਥੇ ਪਹੁੰਚ ਕੇ ਉੱਥੇ ਜਿਹੜੀ ਚੰਦਰਮਾ ਦੀ ਜਿਹੜਾ ਦਿਨ ਤੇ ਰਾਤ ਹੁੰਦਾ ਉਹ 15-15 ਦਿਨ ਦਾ ਹੁੰਦਾ। ਜਿਵੇਂ ਆਪਣੇ ਤੌਰੇ ਚੰਦਰਮਾ ਨੂੰ 15ਵਾਂ ਦਿਨ ਚਾਨਣ ਦਿਖਦਾ ਤੇ ਇੱਕ ਪਾਸਾ ਹਨੇਰਾ ਦਿਖਦਾ, ਉੱਥੇ ਇੱਕ ਦਿਨ ਹੁੰਦਾ, ਧਰਤੀ ਦਾ ਦਿਨ ਤਾਂ 24 ਘੰਟੇ ਦਾ। ਸੋ ਉਹ ਇੱਕ ਜਿਹੜਾ ਲਿਊਨਰ ਡੇ ਹੈ, ਇੱਕ ਲਿਊਨਰ ਡੇ ਉੱਥੇ ਉਹਨੇ ਠਹਿਰਨਾ, ਤੇ ਫਿਰ ਉਹਦੇ ਵਿੱਚ ਸਾਰੀਆਂ ਜਿਹੜੀਆਂ ਆ ਜਾਂਦੀਆਂ ਨੇ ਸਾਡੇ ਕੋਲ। ਉਦੋਂ ਬਾਅਦ ਇਹਦੇ ਨਾਲ ਅਸੀਂ ਜਿਹੜੀ ਅਗਲੀ ਖੋਜ ਕਰਾਂਗੇ, ਸਾਨੂੰ ਇਹ ਹੈਲਪ ਕਰਦਾ ਕਮਿਊਨੀਕੇਸ਼ਨ ਦੇ ਵਿੱਚ, ਸਾਨੂੰ ਹੈਲਪ ਕਰਦਾ ਵੈਦਰ ਨੂੰ ਸਮਝਣ ਦੇ ਵਿੱਚ, ਸਾਨੂੰ ਇਹ ਹੈਲਪ ਕਰਦਾ ਹੈ ਟਰਾਂਸਪੋਰਟੇਸ਼ਨ ਦੇ ਵਿੱਚ, ਸਾਨੂੰ ਸਪੇਸ ਵਿੱਚ ਸਮਾਨ ਲਿਜਾਣ ਚ, ਹਵਾਈ ਚ ਵੀ ਬਹੁਤ ਮਦਦ ਕਰਦਾ। ਸੋ ਇਹ ਸਾਨੂੰ ਬਾਕੀ ਪੁਲਾੜ ਖੋਜ ਨੂੰ, ਹੋਰ ਅੱਗੇ ਤੋਂ ਅੱਗੇ ਪੁਲਾੜ ਨੂੰ ਖੋਜਣ ਵਾਸਤੇ ਇਹ ਬਹੁਤ ਮਦਦ ਕਰਦਾ ਹੈ। ਔਰ ਦੁਨੀਆ ਦੇ ਕੁਛ ਹੀ ਦੇਸ਼ ਨੇ ਜਿਹੜੇ ਇਹਨੂੰ ਅਸੀਂ ਕਹਿੰਦੇ ਆ ਵੀ, ਜਿਵੇਂ ਇੱਕ ਮਹਾਭਾਰਤ ਚ ਇੱਕ ਕਥਾ ਆਉਂਦੀ ਹੈ, ਕਈ ਲੋਕ ਉਸ ਨੂੰ ਇਹ ਸੋਚਦੇ ਵੀ ਹਾਥੀ ਭੀਮ ਨੇ ਉੱਤੇ ਸੁੱਟਦੇ, ਕਹਿੰਦੇ ਵੀ ਉਹ ਉੱਤੇ ਘੁੰਮਦੇ ਸੀਗੇ। ਫਿਰ ਰਾਜਾ ਜਨਮੇਜਾ ਨੂੰ ਹੋ ਗਿਆ ਕੁਸ਼ਟ, ਤੇ ਉਹਨੇ ਕਿਹਾ ਵੀ ਮੈਨੂੰ ਇਹ ਹਟਾ ਦਿਓ, ਤੇ ਉਹ ਪੰਡਤ ਉਹਨੂੰ ਸੁਣਾਉਣ ਲੱਗੇ ਮਹਾਭਾਰਤ ਦੀ, ਉਹ ਕਹਿੰਦੇ ਵੀ ਤੂੰ 7 ਵਚਨ ਕਹੀ ਜਾਣਾ। ਅਸਲ 'ਚ ਹਾਲਾਂਕਿ ਇਹ ਗੱਲ ਤਾਂ ਮਿਥਿਹਾਸ ਕੀ ਹੈ, ਉਹ 7 ਵਚਨ ਕਹੀ ਗਿਆ। ਇੱਕ ਆ ਗਏ ਜਦ ਉਹਨੇ ਕਿਹਾ ਵੀ ਹਾਥੀ ਭੀਮ ਨੇ ਉੱਤੇ ਸੁੱਟਦੇ ਘੁੰਮਦੇ ਨੇ, ਉਹ ਕਹਿੰਦਾ ਵੀ ਇਹ ਨਹੀਂ ਹੋ ਸਕਦਾ, ਇਹ ਹਾਥੀ ਆ ਕਿਵੇਂ ਸੁੱਟਦੇ। ਸੋ ਪਰ ਇੱਕ ਵਿਗਿਆਨ ਇਹ ਜ਼ਰੂਰ ਕਹਿੰਦੀ ਆ, ਪਤਾ ਨਹੀਂ ਭੀਮ ਇੰਨਾ ਤਕੜਾ ਸੀ ਨਹੀਂ ਸੀ, ਕੀ ਸੀ, ਹਾਥੀ ਨੂੰ ਸੁੱਟਿਆ ਵੀ ਜਾ ਸਕਦਾ। ਪਰ ਜੇ ਇੰਨੀ ਤਾਕਤ ਹੋਵੇ ਕਿ ਤੁਸੀਂ ਉਸ ਨੂੰ ਧਰਤੀ ਦੀ ਜਿਹੜੀ ਗੁਰਤਾ ਖਿੱਚੋ ਉਹ ਤੋਂ ਬਾਹਰ ਪਹੁੰਚਾ ਦਿਓ, ਫਿਰ ਉਹ ਸੱਚਮੁੱਚ ਉੱਤੇ ਚੱਕਰ ਲਾਉਂਦੇ ਰਹਿੰਦੇ ਨੇ। ਇਹ ਸਾਡੇ ਇਹ ਵੀ ਜਿਹੜਾ ਅਸੀਂ ਭੇਜ ਰਹੇ ਹਾਂ ਚੰਦਰਯਾਨ 3, ਇਹ ਵੀ ਧਰਤੀ ਦੀ ਖਿੱਚ ਤੋਂ ਬਾਹਰ ਜਾਣਾ ਹੈ। ਧਰਤੀ ਦੀ ਖਿੱਚ ਹੈ ਜਿਹੜੀ 180 ਮੀਲ ਦੇ ਕਿਲੋਮੀਟਰ, 125 ਮੀਲ ਦੇ ਉੱਤੇ ਤਕਰੀਬਨ ਧਰਤੀ ਦੀ ਖਿੱਚ ਇੰਨੀ ਘੱਟ ਜਾਂਦੀ ਹੈ ਕਿ ਉਹ ਫਿਰ ਆਪਣੇ ਵੱਲ ਨਹੀਂ ਖਿੱਚਦੀ, ਉੱਥੇ ਘੁੰਮੀ ਜਾਣਾ। ਸੋ ਇਸ ਕਰਕੇ ਉਹਦੇ ਵਿੱਚ ਅਸੀਂ ਪਹੁੰਚਾਉਣ ਦੇ ਧਰਤੀ ਦੀ ਖਿੱਚ ਤੋਂ ਸਪੇਸ, ਅਸੀਂ ਕਹਿੰਦੇ ਹਾਂ ਕਿ ਧਰਤੀ ਦਾ ਜਿਹੜਾ ਐਟਮੋਸਫੀਅਰ ਹੈ, ਜਿਹੜਾ ਧਰਤੀ ਦਾ ਜਲਵਾਯੂ ਹੈ, ਹਵਾ ਹੈ,
ਇਹ ਜਿਹੜਾ ਵਾਯੂਮੰਡਲ ਹੈ ਧਰਤੀ ਦਾ, ਇਹਦਾ ਪ੍ਰਭਾਵ ਜਿਹੜਾ 100 ਕਿਲੋਮੀਟਰ ਤੇ ਜਾ ਕੇ ਖਤਮ ਹੋ ਜਾਂਦਾ ਹੈ। ਤੇ 100 ਕਿਲੋਮੀਟਰ ਤੋਂ ਬਾਹਰ ਜਿਹੜੀ ਚੀਜ਼ ਚਲੀ ਜਾਵੇ, ਅਸੀਂ ਕਹਿੰਦੇ ਉਹ ਸਪੇਸ 'ਚ ਚਲੀ ਗਈ, ਪਲਾੜ 'ਚ ਚਲੀ ਗਈ। ਉੱਥੇ ਪਲਾੜ ਮੰਨਦੇ ਆ ਉਸ ਨੂੰ ਵਿਗਿਆਨੀ ਜਿਹੜੇ ਨੇ। ਕੋਈ ਐ ਨਹੀਂ ਹੁੰਦਾ, ਐ ਨਹੀਂ ਖਿੱਚੀ ਹੋਈ, ਉਹਨੂੰ ਆਪਾਂ ਪਲਾੜ ਮੰਨਦੇ ਆ। ਤੇ ਦੂਜੀ ਜਿਹੜੀ ਹੈਗੀ ਹੈ, ਉਸ ਤੋਂ ਅੱਗੇ ਜਿਹੜਾ ਹੈਗਾ ਉਹ ਫਿਰ ਅੱਗੇ ਜਾਂਦਾ ਹੈ ਤਾਂ ਉਹ ਪਲਾੜ ਦੀ ਧਰਤੀ ਦੀ ਪੂਰੀ ਖਿੱਚ ਤੋਂ ਬਾਹਰ ਜਾ ਕੇ ਉਹ ਉੱਤੇ ਸਪੇਸ 'ਚ, ਪੂਰੀ ਸਪੇਸ ਚਲਾ ਜਾਂਦਾ ਹੈ। ਸੋ ਜਿਹੜਾ ਅਸੀਂ ਸਾਡਾ ਔਰਬਿਟਰ ਹੈ, ਉਹ ਤਾਂ ਅਸੀਂ 100 ਕਿਲੋਮੀਟਰ ਤੇ ਪਲਾੜ 'ਚ ਛੱਡ ਦੇਣਾ ਹੈ ਤੇ ਉਹਨੇ ਤਾਂ ਉੱਥੇ ਘੁੰਮੀ ਜਾਣਾ ਹੈ, ਉੱਥੋਂ ਸੂਚਨਾ ਇਕੱਠੀ ਕਰੀ ਜਾਣੀ ਹੈ। ਤੇ ਜਿਹੜਾ ਸਾਡਾ ਇਹ ਅੱਗੋਂ ਸੈਟੇਲਾਈਟ ਤੇ ਹੈਗਾ ਆਪਣਾ ਇਹ ਲਾਂਚ, ਇਹ ਦੋਨੇ ਇਹ ਅਸੀਂ ਉੱਤੇ ਜਾ ਕੇ ਚੰਦਰਮਾ ਦੇ ਉੱਤੇ ਜਾਣਾ ਹੈ ਦੋਹਾਂ ਨੇ। ਇਹਨੇ ਲੈਂਡ ਕਰਨਾ ਹੈ, ਲੈਂਡ ਕਰਨ ਤੋਂ ਬਾਅਦ ਇਹਨੇ ਆਪਦਾ ਸੈਟੇਲਾਈਟ ਉੱਥੇ ਛੱਡ ਦੇਣਾ ਹੈ, ਉਹਦੇ ਪਹੀਏ ਖੁੱਲ ਜਾਣੇ ਨੇ। ਕੋਈ ਕਿਸਮ ਦੀ ਰੇੜੀ ਕਹਿ ਲਓ, ਹੈ ਤਾਂ ਬਹੁਤ ਵੱਡਾ ਪਰ ਉਹਨੂੰ ਰੇੜੀ ਕਹਿ ਲਓ। ਤੇ ਦੂਜਾ ਇਹਦਾ ਜਿਹੜਾ ਵਜਨ ਹੈ ਉਹ ਵੀ ਕੋਈ ਇਸ ਤਰੀਕੇ ਨਾਲ ਅਸੀਂ ਰੱਖਿਆ ਹੈ। ਪਹਿਲੇ ਪਿਛਲੇ ਵਾਰੀ ਉਹ 3850 ਕਿਲੋਗ੍ਰਾਮ ਦਾ ਸੀ ਸਾਰਾ ਕੁਝ ਰਲਾ ਕੇ, ਐਤਕੀ 3895 ਕਿਲੋਗ੍ਰਾਮ ਦਾ ਹੈ। ਸੋ ਇਹ ਡਾਕਟਰ ਸਾਹਿਬ ਮੈਂ ਇਸ ਵਿਚਾਲੇ ਤੁਹਾਨੂੰ ਰੋਕ ਰਹੀ ਹਾਂ ਕਿਉਂਕਿ 2:35 ਦਾ ਸਮਾਂ ਔਰ ਚੰद्रयान 3 ਨੂੰ ਲਾਂਚ ਜੋ ਹੈ ਉਹ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਡੇ ਸਨਮੁਖ ਅਸੀਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮਿਸ਼ਨ ਚੰद्रयान 3 ਇਸਰੋ ਦਾ ਸੀਗਾ, ਉਸ ਦੀਆਂ ਤਸਵੀਰਾਂ ਤੁਸੀਂ ਸਿੱਧੇ ਤੌਰ ਤੇ ਵੇਖ ਰਹੇ ਹੋ। ਚੰद्रयान 3 ਭਾਰਤ ਦੇ ਲਈ ਸਭ ਤੋਂ ਵੱਡਾ ਪਲ, ਭਾਰਤ ਦੇ ਲਈ ਬਹੁਤ ਹੀ ਗੌਰਵਮਈ ਪਲ, ਗੌਰਵਮਈ ਦਿਨ ਅੱਜ ਦਾ ਦਿਨ ਜੋ ਹੈ ਇਸਰੋ ਦਾ ਮਿਸ਼ਨ ਚੰद्रयान 3 ਸਾਲ ਕਰੀਬਨ 3 ਸਾਲ 11 ਮਹੀਨੇ ਬਾਅਦ ਜਦ ਇਸ ਨੂੰ ਰੀਲਾਂਚ ਕੀਤਾ ਜਾ ਰਿਹਾ ਹੈ। ਸੋ ਕਿਸ ਤਰੀਕੇ ਦੇ ਨਾਲ ਅੱਜ ਸਾਰੇ ਦੀਆਂ ਧੜਕਣਾਂ ਜੋ ਨੇ ਇਸ ਵੇਲੇ ਵਧੀਆਂ ਹੋਣਗੀਆਂ ਔਰ ਇਸ ਪਲ ਦੇ ਪੂਰਾ ਹਰ ਇੱਕ ਭਾਰਤੀ ਅੱਜ ਇਸ ਪਲ ਦਾ ਜੋ ਹੈ ਉਹ ਇਤਿਹਾਸ ਦੇ ਵਿੱਚ ਕਿਤੇ ਨਾ ਕਿਤੇ ਆਪਣਾ ਨਾਂ ਵੀ ਜੋ ਹੈ ਉਹ ਦਰਜ ਕਰਵਾ ਰਿਹਾ ਹੋਵੇਗਾ, ਭਾਵੇਂ ਉਹ ਟੀਵੀ ਸਕਰੀਨ ਦੇ ਰਾਹੀਂ, ਭਾਵੇਂ ਉਹ ਮੋਬਾਈਲ ਸਕਰੀਨ ਦੇ ਰਾਹੀਂ, ਜਾਂ ਜਿਹੜੇ ਅੱਜ ਉਸ ਸੈਂਟਰ ਦੇ ਵਿੱਚ ਜਾਂ ਸੈਂਟਰ ਦੇ ਬਾਹਰ ਲੋਕ ਛਤਰੀਆਂ ਲੈ ਕੇ ਵੀ ਕੜੀ ਧੁੱਪ ਦੇ ਵਿੱਚ ਮੌਜੂਦ ਨੇ। ਹਰ ਕੋਈ ਅੱਜ ਇਸ ਪਲ ਦਾ ਹਿੱਸਾ ਜੋ ਹੈ ਬਣਨਾ ਚਾਹੁੰਦਾ ਹੈ ਕਿਉਂਕਿ ਭਾਰਤ ਦੇ ਲਈ ਅੱਜ ਭਾਰਤ ਦਾ ਤਿਰੰਗਾ ਜੋ ਹੈ ਉਹ ਹੁਣ ਅਗਲੇ 42 ਦਿਨਾਂ ਦੇ ਵਿੱਚ ਚੰਦਰਮਾ ਤੇ ਚੰਦ ਤੇ ਲਹਿਰਾਏਗਾ ਜਾਂ ਫਿਰ ਨਹੀਂ, ਕਿਉਂਕਿ ਕਿਆ ਸਾਰੀਆਂ ਔਰ ਉਮੀਦਾਂ ਔਰ ਆਸਾਂ ਔਰ ਦੁਆਵਾਂ ਦੇ ਨਾਲ ਸਾਰੇ ਇਹੋ ਅਰਦਾਸਾਂ ਕਰ ਰਹੇ ਨੇ ਕਿ ਜਿਹੜਾ ਇਹ ਮਿਸ਼ਨ ਹੈ, ਜਿਹੜਾ ਚੰद्रयान ਮਿਸ਼ਨ ਚੰद्रयान 3 ਹੈ ਉਹ ਇਸ ਵਾਰ ਸਕਸੈਸਫੁਲ ਜ਼ਰੂਰ ਹੋਵੇਗਾ। ਸੋ 2:35 ਦਾ ਸਮਾਂ ਦਿੱਤਾ ਗਿਆ ਸੀ। ਤੁਸੀਂ ਅੰਦਰ ਦੀਆਂ ਤਸਵੀਰਾਂ ਦੇਖ ਰਹੇ ਹੋ ਸਤੀਸ਼ ਧਵਨ ਸੈਂਟਰ ਦੀਆਂ, ਜਿਹੜੇ ਟੈਕਨੀਸ਼ੀਅਨਸ, ਜਿਹੜੇ ਸਾਇੰਟਿਸਟ ਨੇ, ਉਹਨਾਂ ਵੱਲੋਂ ਜਦ ਇਸ ਨੂੰ ਐਗਜ਼ੈਕਟ 2:35 ਤੇ ਲਾਂਚ ਕੀਤਾ ਗਿਆ। ਇਸ ਵੇਲੇ ਕਹਿੰਦੇ ਨੇ ਕਿ ਅੱਖਾਂ ਬਹੁਤ ਕੁਝ ਬਿਆਨ ਕਰਦੀਆਂ ਨੇ, ਸੋ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਇਸ ਟਾਈਮ ਧੜਕਣਾਂ ਕਿੰਨੀਆਂ ਵਧੀਆਂ ਹੋਈਆਂ ਨੇ ਕਿਉਂਕਿ ਇੱਕ ਸੈਕਿੰਡ, ਇੱਕ ਪਲ ਕਾਫੀ ਕੀਮਤੀ ਹੈ। जिस तरीके दे नाल हुणे तस्वीरां सामने आ रही ने, हर किसी नूं किते ना किते दस रही ने कि आखिरकार कितना गौरवमई पल है। ताड़ियां दी गूंज भी सतीश धवन सेंटर विखे वेखी जा सकती है इस वेले। सो बहुत ही जिस तरीके दे नाल हुणे डॉक्टर साहब भी दस रहे थे कि आखिरकार इस बार खास की कुछ है, आखिरकार इस बार की कुछ खास रहा। Now the S-200s have been separated. घटनाक्रम के अनुसार यह यान इस यान से S-200 स्ट्रैप-ऑन बूस्टर्स को सफलतापूर्वक पृथक कर दिया गया है। यह काम सेपरेशन मोटर्स की मदद से किया जाता है। इसके बाद L-110 तरल नोदक पर आधारित और विकास इंजन के साथ यह चरण सामान्य निष्पादन करता हुआ अपने उद्दिष्ट कक्षा की ओर बढ़ रहा है। सो तस्वीरां है जिहड़ियां तस्वीरां असीं ग्राफ्स के जरिए देख रहे हैं, ये ग्राफ जो दिखा रहे हैं इसरो की टीम वालों दिखाए जा रहे हैं और अज दा दिन अपने आप दे विच एक बहुत ही खास दिन है क्योंकि इस बार चंद दे पार जो है वो तिरंगा जरूर होवेगा क्योंकि मिशन चंद्रयान 3 आज लॉन्च कर दिता गया और हुणे तक जो जिस तरीके दे नाल चीज़ां नूं दस्सिया जा रहा है, जिस तरीके दे नाल इसरो वालों ये चीज़ां दिखाईयां जा रही हैं, उस तरीके दे नाल सक्सेसफुली इस नूं लॉन्च जो है वो किया जा रहा है। लॉन्चिंग दी उल्टी गिलती जो थोड़ी देर पहला शुरू हो गई सी लेकिन हुण तां लॉन्च कर दिता गया चंद्रयान 3 और उस दे नाल ही तस्वीरां जो है असीं तुहाडे नाल ही सांझी कर रहे हैं कि किस
ਤਰੀਕੇ ਦੇ ਨਾਲ ਅੱਜ ਦਾ ਇਹ ਮਿਸ਼ਨ ਜੋ ਹੈ ਆਪਣੇ ਆਪ ਦੇ ਵਿੱਚ ਕਾਫੀ ਖਾਸ ਔਰ ਅਹਿਮ ਮੰਨਿਆ ਜਾ ਰਿਹਾ। ਸਾਡੇ ਨਾਲ ਡਾਕਟਰ ਸਾਹਿਬ ਜੁੜੇ ਹੋਏ ਨੇ। ਡਾਕਟਰ ਸਾਹਿਬ, ਲਾਂਚਿੰਗ ਹੋ ਗਈ, लेकिन एक सवाल जड़ा लगातार बन रहा है क्योंकि कंपैरिजन हो रहा है अमरीका, रूस और चीन दे नाल, क्योंकि चौथा देश बन जाएगा, ते नाल दे नाल ये हो रहा है कि सब तो घट बजट दे विच जिथे लखां करोड़ां ला के दूजे देशां ने अपना कह लो कि मिशन चंद्रयान उन्हां दी लैंग्वेज विच मून मिशन या ल्यूनर मिशन जो उन्होंने कंप्लीट किया, लेकिन भारत दा सब तो घट बजट दे विच। बिल्कुल ठीक है कहते ਅਸੀਂ ਸਾਡੇ ਕੋਲ ਇਹ ਨਹੀਂ ਹੈ ਕਿ ਸਾਡੇ ਕੋਲ ਵਿਗਿਆਨੀ ਨਹੀਂ ਹੈਗੇ ਜਾਂ ਸਾਡੇ ਕੋਲ ਗਿਆਨ ਨਹੀਂ ਹੈ ਜਾਂ ਸਾਡੇ ਕੋਲ ਟੈਕਨੋਲੋਜੀ ਨਹੀਂ ਹੈ ਜਾਂ ਇੰਜੀਨੀਅਰ ਨਹੀਂ ਹੈ। ਸਿਰਫ ਇਹ ਹੈ ਵੀ ਇਰਾਦੇ ਦੀ ਗੱਲ ਹੈ। ਈਸਰੋ ਨੇ ਕਾਫੀ ਸ਼ੁਰੂ ਤੋਂ ਇਰਾਦਾ ਦਿਖਾਇਆ ਆਪਣਾ, ਇੱਕ ਬਾਰਕ ਇੱਕ ਈਸਰੋ। ਮੈਂ ਤਾਂ ਕਹਾਂਗਾ ਵੀ ਇਹਨਾਂ ਸੰਸਥਾਵਾਂ ਨੂੰ ਜਿੰਨਾ ਚਿਰ ਇਹ ਮੇਨਟੇਨ ਰਹੀਆਂ ਨੇ, ਬਾਰਕ ਨੇ, BRC ਨੇ, ਜਦ ਭਾਬਾ ਐਟੋਮਿਕ ਨੇ 1965 ਦੀ ਵਾਰ ਸੀਗੀ ਤਾਂ ਉਹਨਾਂ ਦਾ ਪੈਟਨ ਟੈਂਕ ਸੀਗਾ, ਉਹ 3000 ਫੁੱਟ ਤੇ ਗੋਲਾ ਸੁੱਟ ਸਕਦਾ ਸੀ। ਸਾਡਾ ਜਿਹੜਾ ਉਹ 11 ਇੰਚ ਮੋਟੀ ਉਹਦੀ ਚਾਦਰ ਸੀ। ਸਾਡਾ ਜਿਹੜਾ ਟੈਂਕ ਸੀ ਉਹ ਸੈਂਚੂਰੀਅਨ ਟੈਂਕ ਸੀ, ਉਹ 2200 ਫੁੱਟ ਤੇ ਗੋਲਾ ਸੁੱਟਦਾ ਸੀ। ਸੋ ਸਾਡੇ ਟੈਂਕ ਨੂੰ ਉਹਦੇ ਗੋਲਾ ਸੁੱਟਣ ਵਾਸਤੇ ਉਹਦੀ ਮਾਰ ਚਲਾਉਣਾ ਪੈਂਦਾ ਸੀ। ਪਹਿਲੇ ਦਿਨਾਂ 'ਚ ਸਾਡੇ ਸੈਂਚੂਰੀਅਨ ਟੈਂਕ ਉਡਾਤੇ ਉਹਨਾਂ ਨੇ। ਤੇ ਫਿਰ ਉੱਥੇ ਹੋਮੀ ਭਾਬਾ ਸੈਂਟਰ ਨੇ ਐਡਾ ਵੱਡਾ ਇੱਕ ਇਸ ਤਰੀਕੇ ਦਾ ਗੋਲਾ ਬਣਾਇਆ, ਜਿਹੜਾ ਗੋਲਾ 3000 ਫੁੱਟ ਤੋਂ ਪਿੱਛੋਂ ਖੜ ਕੇ ਸੁੱਟਿਆ ਜਾ ਸਕਦਾ ਸੀ। ਜਿਹੜਾ ਉਹਦੇ ਉੱਤੇ ਜਾਂਦਾ ਸੀ, ਚੁੰਬਕ ਨਾਲ ਖਿੱਚਿਆ ਜਾਂ ਜੋ ਵੀ ਲਾਇਆ ਉਹਨਾਂ ਨੇ, ਉਹਦੇ ਵਿੱਚ ਬੋਰ ਕਰਦਾ ਸੀ, ਫਿਰ 11 ਇੰਚ ਚਾਦਰ 'ਚ ਅੰਦਰ ਜਾ ਕੇ ਫਟਦਾ ਸੀ। ਇਹ ਹੈ ਸਾਡੇ ਵਿਗਿਆਨੀ ਤਾਕਤ। ਇੱਥੇ ਵੀ ਇਹੀ ਹੈ, ਪੈਸਾ ਵੀ ਬੜਾ ਘੱਟ ਲਾਉਣੇ ਆ, ਸਮਾਂ ਵੀ ਕਈ ਵਾਰ ਘੱਟ ਲਾਉਣੇ ਆ। ਬਾਕੀ ਜਿਹੜੇ ਤਾਂ ਹੈਗੇ ਨੇ, ਜਿਵੇਂ ਕਈ ਵਾਰ ਬਿਊਰੋਕ੍ਰੇਸੀ ਦੇ ਤਰੀਕੇ ਨਾਲ ਸੋਚਦੇ ਨੇ, ਆਮ ਬੰਦਾ ਸੋਚਦਾ ਹੈ, ਉਹ ਤਾਂ ਸੋਚਦਾ ਵੀ ਹਰ ਗੱਲ ਦੀ ਸਫਲਤਾ ਹੋਣੀ ਜ਼ਰੂਰੀ ਹੁੰਦੀ ਹੈ। ਕਈ ਵਾਰੀ ਅਸੀਂ ਸਫਲ ਹੁੰਦੇ ਹਾਂ ਵਿਗਿਆਨ ਦੇ ਵਿੱਚ। ਮੈਂ ਇੱਥੇ ਸਾਇੰਸ ਸਟੂਡੈਂਟਸ ਦਾ ਸਟੇਟ ਕਾਉਂਸਲ ਫਾਰ ਸਾਇੰਸ ਐਂਡ ਟੈਕਨੋਲੋਜੀ, ਉਹਦੇ 'ਚ ਇਹ 11ਵੀਂ 12ਵੀਂ ਤੱਕ ਦੇ ਬੱਚੇ ਜਿਹੜੇ ਨੇ, ਉਹਨਾਂ ਦੀ ਸਾਇੰਸ ਕੰਪੀਟੀਸ਼ਨ, ਉਹਨਾਂ ਦੇ ਸਾਇੰਸ ਖੋਜ ਦੇ ਉੱਤੇ ਅਸੀਂ ਕਈ ਵਾਰ ਮੈਂ ਉਹਦੇ 'ਚ ਜੱਜ ਹੁੰਦਾ ਸੀ। ਤਾਂ ਅਸੀਂ ਉਹਨਾਂ ਨੂੰ ਕਹਿੰਦੇ ਸੀ ਵੀ ਜਿਹੜੀ ਅਸਫਲਤਾ ਸਾਇੰਸ ਦੇ ਵਿੱਚ, ਅਸਫਲਤਾ ਵੀ ਆਪਣੇ ਆਪ 'ਚ ਅਚੀਵਮੈਂਟ ਹੈ। ਹਾਂ, ਬਿਲਕੁਲ। ਮੈਨੂੰ ਕਿਸੇ ਨੇ ਇੱਕ ਇੰਟਰਵਿਊ 'ਚ ਪੁੱਛਿਆ ਵੀ ਤੁਸੀਂ ਕਦੇ ਅਸਫਲ ਹੋਏ? ਮੈਂ ਕਿਹਾ ਕਈ ਵਾਰ ਹੁੰਦੇ ਆ ਸਫਲ, ਕਈ ਵਾਰ ਹੁੰਦੇ ਆ। ਫਿਰ ਅਸਫਲਤਾ 'ਤੇ ਕੋਈ ਅਫਸੋਸ ਨਹੀਂ ਹੁੰਦਾ। ਮੈਂ ਕਿਹਾ ਥੋੜ੍ਹੇ ਸਮੇਂ ਵਾਸਤੇ ਹੁੰਦਾ ਹੀ ਆ, ਕੋਈ ਵੀ ਬੰਦਾ ਸਫਲ ਹੋ ਜੇ ਉਹਨੂੰ ਅਫਸੋਸ ਹੁੰਦਾ ਹੀ ਹੈ, ਪਰ ਉਹ ਪਰਮਾਨੈਂਟ ਨਹੀਂ ਰਹਿੰਦਾ। ਕਹਿੰਦੇ ਕਿਉਂ? ਮੈਂ ਕਿਹਾ ਪਰਮਾਨੈਂਟ ਰਹੇਗਾ ਤਾਂ ਫਿਰ ਮੈਂ ਆਪਣਾ ਚਾਕੂ ਵਰਤਣਾ ਬੰਦ ਕਰ ਦਾਂਗਾ, ਫਿਰ ਤਾਂ ਆਈ ਵਿਲ ਸਟਾਪ ਯੂਜ਼ਿੰਗ ਮਾਈ ਨਾਈਫ। ਤੇ ਦੂਜੀ ਗੱਲ ਕਹਿਣਗੇ ਵੀ ਉਹਦਾ ਕਿਉਂ ਨਹੀਂ ਰਹਿੰਦਾ? ਮੈਂ ਕਿਹਾ ਦੂਜਾ ਉਹਦਾ ਕਾਰਨ ਇਹ ਹੈ ਕਿ ਮੈਂ ਸਫਲਤਾ 'ਚ ਵੀ ਸਿੱਖਦਾ। ਅਸਫਲਤਾ 'ਚੋਂ ਕਹਿੰਦੇ ਕਿਵੇਂ ਸਿੱਖਦੇ ਹੋ? ਮੈਂ ਕਿਹਾ ਇਹ ਸਿੱਖਦਾ ਵੀ ਇਹ ਨਹੀਂ ਕਰਨਾ ਜੋ ਪਹਿਲਾਂ ਕਰਿਆ, ਉਹਦੇ ਕਰਕੇ ਸਫਲ ਹੋਇਆ, ਫਿਰ ਇਹ ਤਾਂ ਮਤਲਬ ਨਾ ਕਰੋ। ਸੋ ਇਸ ਕਰਕੇ ਵਿਗਿਆਨ ਦੇ ਵਿੱਚ ਅਸਫਲਤਾ ਵੀ ਅਚੀਵਮੈਂਟ ਹੁੰਦੀ ਹੈ, ਸਫਲਤਾ ਵੀ ਅਚੀਵਮੈਂਟ ਹੁੰਦੀ ਹੈ। ਇੱਕ ਤਾਂ ਸਾਨੂੰ ਇਹ ਸਮਝਣਾ ਪਊ, ਔਰ ਸਾਡੇ ਮੁਲਕ ਦੇ ਵਿੱਚ ਸਾਡੇ ਵਿਗਿਆਨੀਆਂ ਨੇ ਗੱਲ ਸਮਝੀ ਹੋਈ ਹੈ। ਅਜੇ ਬਿਊਰੋਕਰੇਟਾਂ ਨੂੰ ਥੋੜਾ ਜਿਹਾ ਇਸ ਨੂੰ ਸਮਝਣਾ ਪਏਗਾ। ਦੂਜਾ ਸਾਡੀ ਲੋੜ ਇਹ ਹੈ ਕਿ ਸਾਡੇ ਕੋਲ ਇੰਡੀਜੀਨਸ ਬਹੁਤ ਕੁਛ ਹੈ। ਜੇ ਅਸੀਂ ਉਹਨੂੰ ਨਹੀਂ ਵਰਤਾਂਗੇ ਤਾਂ ਅਸੀਂ ਉਹਨਾਂ ਦਾ ਉਹੀ ਮਹਿੰਗਾ, ਮੈਂ ਦੋ ਛੋਟੇ ਉਹਦੇ ਉਦਾਹਰਨਾਂ ਦਿਆਂਗਾ, ਜਿਵੇਂ ਤੁਸੀਂ ਕਾਸਟ ਦੇ ਉੱਤੇ ਕਿਉਂਕਿ ਗੱਲ ਕਰੀ ਹੈ, ਕੀਮਤ ਦੇ ਉੱਤੇ ਮੈਂ ਕੀਮਤ ਦੀਆਂ ਉਦਾਹਰਨਾਂ ਦਿਆਂਗਾ। ਇੱਕ ਬੱਚਿਆਂ ਦੇ ਟੱਟੀ ਦਾ ਰਸਤਾ ਨਹੀਂ ਬਣਦਾ, ਉਹਦੇ ਵਿੱਚ ਇਹ ਦੇਖਣਾ ਹੁੰਦਾ ਹੈ ਵੀ ਤਾਂ ਕਿ ਬਾਅਦ ਚ ਟੱਟੀ ਜਦ ਅਸੀਂ ਉਹ ਰਸਤਾ ਖਿੱਚ ਕੇ ਲਿਆਵਾਂਗੇ, ਉਹ ਟੱਟੀ ਕਿਤੇ ਉਹੀ ਵਿੱਚ ਕੱਚੀ ਨਾ ਨਿਕਲੀ ਜਾਵੇ। ਉਹਦੇ ਵਾਸਤੇ ਮਸਲ ਹੁੰਦੀ ਹੈ, ਇੱਕ ਸ਼ਲਿੰਗ ਬਣਿਆ ਹੁੰਦਾ ਜਿਹੜਾ ਉਹਨੂੰ ਰੋਕ ਕੇ ਰੱਖਦਾ। ਜੇ ਉਹਨੂੰ ਖਿੱਚ ਕੇ ਅਸੀਂ ਉਹ ਸ਼ਲਿੰਗ ਦੇ ਵਿੱਚੋਂ ਦੀ ਕੱਢਾਂਗੇ ਫਿਰ ਤਾਂ ਉਹਨੂੰ ਐ ਭਚੀੜ ਦੇਗਾ ਕਿ ਜੇ ਸ਼ਲਿੰਗ ਦੇ ਇੱਧਰ ਉੱਧਰ ਹੋ ਗਿਆ ਫਿਰ ਨਹੀਂ ਹੋਏਗਾ। ਉਹ ਅਸੀਂ ਫਿਰ ਸਟਿਮੂਲੇਟਰ ਕਹਿੰਦੇ ਉਹ ਦੇਖਦੇ ਸੀ। ਤਾਂ ਉਹ ਜਿਹੜਾ ਤਕਰੀਬਨ 5 ਲੱਖ ਦਾ ਮਿਲਦਾ ਸੀ ਸਾਨੂੰ ਇੱਕ ਪ੍ਰੋਬ, ਉਹ ਇੱਥੇ 500-600 ਰੁਪਏ 'ਚ ਤਿਆਰ ਹੋਣ ਲੱਗ ਗਿਆ। ਇੱਦਾਂ ਹੀ ਆਕਸੀਜਨ ਅਸੀਂ ਲਾਉਂਦੇ ਸੀ ਵੱਡੇ ਵੱਡੇ ਸਿਲੰਡਰਾਂ 'ਤੇ, ਉਹ ਜੀ ਬੜੀ ਮਹਿੰਗੀ ਆਉਂਦੀ ਸੀ ਇੰਡੀਅਨ ਆਕਸੀਜਨ ਵਾਲੇ, ਹਾਲਾਂਕਿ ਸਾਡੀ ਇੰਡੀਅਨ ਆਕਸੀਜਨ ਵਾਲੇ ਦਿੰਦੇ ਸੀ, ਬੜੀ ਮਹਿੰਗੀ ਆਉਂਦੀ ਸੀ। ਇੱਕ ਮਿਸਤਰੀ ਦਾ ਹਜ਼ਾਰਨਿਆਂ ਦਾ ਉਹ ਕਹਿੰਦਾ, ਮੈਂ ਕਿਹਾ ਯਾਰ ਆ ਸਾਡੇ ਕੋਲ ਗੁੱਡੀ ਜੀ ਨਹੀਂ ਹੈਗੀ, ਉਹ ਕਹਿੰਦਾ ਮੈਨੂੰ ਦਿਖਾਓ ਜੀ। ਉਹਨੇ ਡਾਈ ਬਣਾਈ, ਸਾਨੂੰ ਪਤਾ ਨਹੀਂ 20-25 ਬਣਾ ਕੇ ਦੇ ਗਿਆ। ਪਟਿਆਲੇ ਦਾ ਮਿਸਤਰੀ, ਰਜਿੰਦਰ ਹਸਪਤਾਲ ਸੀ ਮੈਂ। ਸੋ ਸਾਡੇ ਐ ਨਹੀਂ ਹੈ ਵੀ ਸਾਡੇ ਲੋਕਾਂ ਨੂੰ ਐਨ ਪੂਰੀ ਫਿੱਟ ਭੋਰਾ ਉਹਦੇ ਚੋਂ ਲੀਕ ਨਹੀਂ ਹੋ ਰਹੀ, ਭੋਰਾ ਉਹ ਵੈਲਵ ਰਿਡਿਊਸਿੰਗ ਸਾਰਾ, ਮਤਲਬ ਐ ਨਹੀਂ ਹੈ ਮਰੀਜ਼ ਤੇ ਲਾਉਣੀ ਆਫਟਰ, ਇਹ ਥੋੜੇ ਵੀ ਮਰੀਜ਼ ਨੂੰ ਪਟਾਕਾ ਪਾ ਕੇ ਮਾਰ ਦੇਣਾ, ਸਾਡੀ ਜ਼ਿੰਮੇਵਾਰੀ ਹੁੰਦੀ ਹੈ। ਸੋ ਕਹਿਣ ਦਾ ਮੇਰਾ ਮਤਲਬ ਹੈ ਵੀ ਸਾਡੇ ਟੈਕਨੋਲੋਜੀ ਬਹੁਤ ਤਕੜੀ ਹੈਗੀ ਹੈ, ਪਰ ਉਹਨੂੰ ਮੌਕਾ ਕੰਮ ਦਾ ਮਿਲਣਾ ਜ਼ਰੂਰੀ ਹੈ। ਜੇ ਉਸ ਨੂੰ ਮੌਕਾ ਕੰਮ ਦਾ, ਜਿਵੇਂ ਹੁਣ 357 ਨੂੰ ਸੈਕਟਰੀ ਬਣਾਇਆ ਹੋਇਆ ਸੀ, ਸਾਡੇ ਬਿਊਰੋਕਰੇਟ ਸੈਕਟਰੀ ਹੁੰਦਾ, ਸਾਰੇ ਹੈਲਥ ਦਾ ਵੀ, ਹੈਲਥ ਦਾ ਸੈਕਟਰੀ ਬਿਊਰੋਕਰੇਟ, ਫਿਰ ਉਹਨੇ ਆਪਦੇ ਹਿਸਾਬ ਨਾਲ ਹੀ ਸੋਚਣਾ। ਸੋ ਉਹਦੇ ਵਿੱਚ ਜਿਹੜੀ ਸਾਇੰਟੀਫਿਕ ਮੈਨ ਪਾਵਰ ਹੈ ਉਹਨੂੰ ਥੋੜੀ ਖੁਦ ਹੈ, ਕੁਛ ਸਾਇੰਸ ਇੰਸਟੀਟਿਊਸ਼ਨ 'ਚ ਹੈਗੀ ਹੈ, ਜਿਵੇਂ ਇੱਥੇ CSIO ਹੈ, ਇਹ ਭਾਰਤ ਸਰਕਾਰ ਦੀ ਸੰਸਥਾ ਹੈ, ਤੇ 30 ਸੈਕਟਰ 'ਚ ਚੰਡੀਗੜ੍ਹ 'ਚ ਸੈਂਟਰ ਸਾਇੰਟੀਫਿਕ ਇੰਸਟਰੂਮੈਂਟ ਆਰਗੇਨਾਈਜੇਸ਼ਨ,
ਉਹ ਬੜੀ ਅੱਛੀ ਕੰਮ ਕਰੀ ਹੈ। DRDO ਡਿਫੈਂਸ ਰਿਸਰਚ ਡਿਵੈਲਪਮੈਂਟ ਆਰਗੇਨਾਈਜੇਸ਼ਨ, ਉਹ ਇੱਥੇ 30 ਸੈਕਟਰ 'ਚ ਹੀ ਹੈ। ਉਹ ਵੀ ਉਹਨਾਂ ਦਾ ਬੜੀ ਵੱਡੀ ਰੇਂਜ ਆ ਉੱਧਰ ਆਪਣਾ ਇਹ ਪੰਚਕੂਲੇ ਦੇ ਪਰਲੇ ਪਾਸੇ। ਤੇ ਉੱਥੇ ਉਸ ਵਕਤ ਕੈਰੋਂ ਤੋਂ ਉਹਨੇ ਜ਼ਮੀਨ ਮੰਗੀ ਉਹਨਾਂ ਨੇ, ਉਹ ਕਹਿੰਦਾ ਲੈ ਲਓ ਜਿੰਨੀ ਲੈਣੀ ਹੈ। ਉਹ ਮੋਰਨੀ ਉਹਦੇ ਨਾਲ ਬਹੁਤ ਵੱਡੀ ਜ਼ਮੀਨ ਹੈ ਉਹ, ਜਿਹਦੇ ਵਿੱਚ ਪੂਰੇ ਆਹ ਮਿਜ਼ਾਈਲ ਵਗੈਰਾ ਬਣਾਉਣ ਦਾ ਸਾਰਾ ਐਕਸਪੈਰੀਮੈਂਟੇਸ਼ਨ ਵਗੈਰਾ ਕਰਦੇ ਰਹਿੰਦੇ ਨੇ। ਸੋ ਇਸ ਕਰਕੇ ਸਾਡੇ ਵਿਗਿਆਨੀਆਂ ਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਹੈ ਅਵਲਾਂਚੀ। ਮੈਂ ਦੇਖ ਰਿਹਾ ਸੀ ਕਿਵੇਂ ਗਰਮ ਖਾਣਾ, ਸਾਡੇ ਫੌਜੀਆਂ ਨੂੰ ਗਰਮ ਖਾਣਾ ਦੇਣ ਵਾਸਤੇ DRDO ਨੇ ਕਿਵੇਂ ਕਰਿਆ ਕੰਮ, ਵੀ ਉਹਨਾਂ ਨੂੰ ਉੱਥੇ ਬਰਫ਼ 'ਚ ਵੀ ਗਰਮ ਮਿਲੇ ਖਾਣਾ। ਸੋ ਇਹ ਸਾਡੇ ਡਿਫੈਂਸ ਦੇ ਵਿੱਚ ਸੈਟੇਲਾਈਟ, ਸਾਡੇ ਐਂਟੀਨਾ ਟੈਕਨੋਲੋਜੀ, ਅਸੀਂ ਕਾਫੀ ਟੈਕਨੋਲੋਜੀ 'ਚ ਅੱਗੇ ਆ, ਚਿਪਸ ਬਣਾਉਣ 'ਚ ਅਸੀਂ ਅੱਗੇ ਆ। ਪਰ ਸਿਰਫ ਇੰਨੀ ਗੱਲ ਹੈ ਥੋੜ੍ਹੀ ਖੁਦ, ਇਹ ਮੈਂ ਵਿਗਿਆਨੀਆਂ ਨੂੰ ਵਧਾਈ ਦੇਵਾਂਗਾ। ਅੱਜ ਦੇਸ਼ ਦੇ ਲੋਕਾਂ ਨੂੰ ਵੀ, ਵਿਗਿਆਨੀਆਂ ਨੂੰ ਵੀ, ਦੇਸ਼ ਦੇ ਪੋਲੀਟੀਸ਼ੀਅਨਾਂ ਨੂੰ ਵੀ, ਉਹਨਾਂ ਨੇ ਵੀ ਜਿਹੜਾ ਇਹ ਹੋ ਸਕਦਾ ਦਖਲਅੰਦਾਜ਼ੀ ਨਾ ਕਰੀ ਹੋਵੇ ਉਨੀ, ਕਿਉਂਕਿ ਕਈ ਵਾਰ ਦਖਲਅੰਦਾਜ਼ੀ ਬਹੁਤ ਖਰਾਬ ਕਰਦੀ ਹੈ ਜ਼ਿਆਦਾ, ਤੇ ਉਹਨੂੰ ਕੰਮ ਕਰਨ ਦੇਈਦਾ ਹੁੰਦਾ। ਸੋ ਉਸ ਦੇ ਵਿੱਚ ਇਹ ਸਫਲਤਾ ਸਾਰਿਆਂ ਦੀ, ਜਿਹਦੇ ਵਿੱਚ ਅਸੀਂ ਜਾ ਕੇ ਹੁਣ ਉੱਥੋਂ ਕਿੰਨੀਆਂ ਹੀ ਸੂਚਨਾਵਾਂ ਇਕੱਠੀਆਂ ਕਰਾਂਗੇ। ਦੁਨੀਆ ਦੇ ਵਿੱਚ ਇੱਕ ਵੱਡੀ ਗੱਲ ਹੋਰ ਹੈ, ਕੱਲਾ ਪੋਲ ਵੱਲ ਨਹੀਂ ਜਾ ਰਹੇ, ਦੂਜੇ ਜਿਹੜੇ ਇਹ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਵਾਸਤੇ ਹੈ, ਜਿਵੇਂ ਧਰਤੀ ਤੇ ਇੱਕ ਭੂ-ਮੱਧ ਰੇਖਾ ਕਹਿੰਦੇ ਅਸੀਂ, ਉਹਦੇ ਇੱਕ ਪਾਸੇ ਉੱਤਰੀ ਧਰੁਵ, ਇੱਕ ਪਾਸੇ ਦੱਖਣੀ ਧਰੁਵ, ਏਦਾਂ ਚੰਦ ਦੀ ਵੀ ਭੂ-ਮੱਧ ਰੇਖਾ ਹੈ। ਉਹ ਭੂ-ਮੱਧ ਰੇਖਾ ਦੇ ਨੇੜੇ ਜਿਹੜਾ ਜਾਣਾ ਹੁੰਦਾ ਉਹ ਸੌਖਾ ਹੁੰਦਾ, ਉੱਥੇ ਸਾਰਾ ਕੁਝ ਪੱਧਰਾ ਜਿਹਾ ਹੁੰਦਾ। ਇੱਥੇ ਵੀ ਧਰਤੀ ਤੇ ਵੀ ਭੂ-ਮੱਧ ਰੇਖਾ ਦੇ ਨੇੜੇ ਪੱਧਰਾ ਜਾਣਾ, ਤਾਂ ਉੱਥੇ ਜਾਣਾ ਸੌਖਾ ਹੁੰਦਾ, ਉੱਥੇ ਹਰੇਕ ਜਾਣ ਨੂੰ ਤਿਆਰ ਹੈ। ਤੇ ਜਿਹੜਾ ਅਸੀਂ ਜਾ ਰਹੇ ਹਾਂ ਜਿੱਥੇ, ਉਹ ਬਹੁਤ ਔਖਾ ਹੈ, ਉਹ 'ਚ ਖਤਰੇ ਬੜੇ ਨੇ, ਤੇ ਪਹੁੰਚਣਾ ਬਹੁਤ ਔਖਾ ਹੈ, ਉਹਦੇ ਵਾਸਤੇ ਬਹੁਤ ਪ੍ਰਬੰਧ ਕਰਨਾ ਪੈਂਦਾ ਹੈ। ਪਰ ਅਸੀਂ ਜੁਰਤ ਕਰੀ ਹੈ ਵੀ ਕੋਈ ਗੱਲ ਨਹੀਂ, ਜੇ ਫਰਿਆਦ ਪਹਾੜੀ ਚੀਰ ਸਕਦਾ ਹੈ ਤੇ ਉਹ ਵੀ ਤਾਂ ਸਾਡੇ ਹੀ ਸੀ ਨਾ, ਤੇ ਅਸੀਂ ਬਿਲਕੁਲ ਪਹਾੜੀ ਚੀਰ ਸਕਦੇ ਹਾਂ। ਅਸੀਂ ਉੱਥੇ ਸਾਡਾ ਝੰਡਾ ਚੁੱਲੇਗਾ, ਭਾਰਤ ਦਾ ਝੰਡਾ ਚੁੱਲੇਗਾ। ਆਹ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਬਣਾਇਆ, ਇਹ ਪ੍ਰੈਕਟੀਕਲੀ ਐਂ ਦਿਖਾ ਰਹੇ ਨੇ ਜਿਵੇਂ ਚੰਦਰ ਤੇ ਐਂ ਘੁੰਮਣਾ ਉਹਨੇ। ਲੋਕਾਂ ਨੂੰ ਤਾਂ ਐਂ ਲੱਗੇ ਨਾ ਵੀ ਪਤਾ ਨਹੀਂ ਇਹ ਟੈਂਕੀ ਦੀ ਐਂ ਚੱਲ ਰਹੀ ਹੈ, ਇਹ ਸਾਰਾ ਡਾਟਾ ਇਕੱਠਾ ਕਰ ਰਿਹਾ ਘੁੰਮ ਕੇ। ਸੋ ਇਸ ਕਰਕੇ ਇਹ ਬਹੁਤ ਵੱਡੀ ਕਮਾਲ ਹੈ। ਮੈਂ ਕਹਾਂਗਾ ਕਿ ਅੱਜ ਤੁਸੀਂ ਵੀ ਜਿਨ੍ਹਾਂ ਨੇ ਇਸ ਨੂੰ ਲਾਈਵ, ਇੱਕ ਚੈਨਲ ਮੈਂ ਤੁਹਾਡੇ ਵਾਲਾ ਦੇਖ ਰਿਹਾ, ਉਹਨਾਂ ਨੇ ਵੀ ਸ਼ਾਇਦ ਦਿਖਾਇਆ ਹੋਊਗਾ, ਚਰਚਾ ਵੀ ਕਰੀ ਹੋਊਗੀ, ਪਰ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ 'ਚ ਪਾਰਟੀਸਪੇਟ ਕਰਕੇ ਕਿ ਤੁਸੀਂ ਬੜਾ ਵਧੀਆ ਕੰਮ ਕਰਿਆ। ਇੱਕ ਬਾਕੀ ਪੋਲੀਟੀਕਲ ਖਬਰਾਂ ਹੋਰ ਤਾਂ ਰੋਜ਼ ਹੀ ਜਾਂਦੀਆਂ ਨੇ, ਇਹਦੇ ਨਾਲ ਜਿਹੜਾ ਸਾਡੇ ਸਟੂਡੈਂਟਸ ਨੂੰ, ਸਾਡੇ ਸਾਇੰਸ ਦੇ ਸਟੂਡੈਂਟਸ ਨੂੰ, ਸਾਡੀ ਆਮ ਪਬਲਿਕ ਨੂੰ, ਤੇ ਸਾਡੇ ਮੀਡੀਆ ਨੂੰ ਵੀ ਮੈਂ ਕਹਾਂਗਾ, ਸਾਡੇ ਬਹੁਤ ਸਾਰੇ ਉਹ ਲੋਕ ਜਿਨ੍ਹਾਂ ਨੂੰ ਪਤਾ ਨਹੀਂ PSLV ਕੀ ਹੁੰਦਾ ਹੈ, ਇਹ ਵਹੀਕਲ ਕੀ ਹੁੰਦਾ ਹੈ, ਇਹ ਲੈਂਡਰ ਕੀ ਹੁੰਦਾ ਹੈ, ਇਹਨੂੰ ਲੈਂਡਰ ਕਿਉਂ ਕਹਿੰਦੇ ਨੇ, ਕਿਉਂਕਿ ਉਹਨੇ ਲੈਂਡ ਕਰਨਾ ਉੱਤੇ, ਚੰਦ ਦੇ ਉੱਤੇ ਜਾਣਾ ਹੈ, ਜਿਹਨੂੰ ਉਹਨੂੰ ਲੈਂਡਰ ਕਹਿੰਦੇ ਆ। ਉਸ ਤੋਂ ਅੱਗੇ ਉਹ ਸੈਟੇਲਾਈਟ ਹੈ, ਉਹਨੇ ਉੱਥੇ ਜਾ ਕੇ ਉਹ ਸੈਟੇਲਾਈਟ ਨੂੰ ਥੱਲੇ ਲਾਉਣਾ, ਜਿਵੇਂ ਕੋਈ ਬੱਸ ਆ ਕੇ ਰੁਕ ਗਈ ਜਾਂ ਜਹਾਜ਼, ਫਿਰ ਸਵਾਰੀਆਂ ਲਾ ਦਿੰਦਾ। ਸੋ ਇਸ ਕਰਕੇ ਉਹ ਜਿਹੜਾ ਅਸਲੀ ਇੰਸਟਰੂਮੈਂਟ ਆ ਉਹ ਹੈ। ਇਹਦੇ ਵਿੱਚ ਵੀ ਲੈਂਡਰ 'ਚ ਵੀ ਉਹ ਹੁੰਦਾ ਸਮਾਨ, ਜਿਹੜੇ ਇੰਸਟਰੂਮੈਂਟ ਹੁੰਦੇ ਨੇ, ਪਰ ਮੇਨ ਉਹ ਕਰਨਾ ਜਿਹੜਾ ਆ ਘੁੰਮ ਰਹੀ ਹੈ ਨਾ, ਜਿਹੜੀ ਛੋਟੀ ਜਿਹੀ ਮਸ਼ੀਨ ਟਾਈਪ, ਇਹ ਹੈ ਅਸਲੀ ਸੈਟੇਲਾਈਟ। ਤੇ ਉਹ ਜਿਹੜਾ ਲੈਂਡਰ ਹੈ ਉਹ ਉੱਥੇ ਜਾ ਕੇ ਲੈਂਡ ਕਰੇਗਾ, ਇਹਨੂੰ ਉੱਥੇ ਛੱਡ ਦੇਗਾ ਉੱਥੇ ਦੂਰ, ਤੇ ਆਪ ਪਿੱਛੇ ਰਹੇਗਾ। ਸੋ ਇਸ ਕਰਕੇ ਬਹੁਤ ਅੱਛੀ ਗੱਲ ਹੈ, ਬਹੁਤ ਵੱਡੀ ਪ੍ਰਾਪਤੀ ਹੈ ਸਾਰੇ ਭਾਈ ਦੇ ਪਾਸ। ਬਿਲਕੁਲ ਡਾਕਟਰ ਸਾਹਿਬ, ਨਾਲ ਇੱਕ ਬਹੁਤ ਸੋਹਣੀ ਤਸਵੀਰ ਕਹਿੰਦੇ ਕਿ ਅਸੀਂ ਜਿਵੇਂ ਕੱਲ ਵੀ ਜ਼ਿਕਰ ਕਰਕੇ ਹਟੇ ਸੀ ਕਿ ਦੁੱਖ ਦੀ ਘੜੀ ਦੇ ਵਿੱਚ ਪਤਾ ਚੱਲਦਾ ਹੈ ਕਿ ਆਖਰਕਾਰ ਸਾਡਾ ਸੱਭਿਆਚਾਰ ਭਾਵੇਂ ਦੇਸ਼ ਦਾ ਹੋਵੇ ਜਾਂ ਵੱਖ-ਵੱਖ ਸੂਬਿਆਂ ਦਾ ਹੋਵੇ, ਉਹ ਕਲਚਰ ਕਹਿੰਦਾ ਕੀ ਹੈ। ਅੱਜ ਵੀ ਕਿਉਂਕਿ ਇਹ ਜ਼ਿਕਰ ਇੰਡੀਆ ਦਾ ਹੋ ਰਿਹਾ, ਅੱਜ ਵੀ ਇਹ ਜ਼ਿਕਰ ਭਾਰਤ ਦਾ ਹੋ ਰਿਹਾ, ਔਰ ਭਾਰਤ ਦੇ ਲਈ ਅੱਜ ਬਹੁਤ ਹੀ ਸੋਹਣਾ ਔਰ ਬਹੁਤ ਹੀ ਗੌਰਵ ਵਾਲਾ ਪਲ ਹੈ, ਜਿੱਥੇ ਕੇਂਦਰ ਸਰਕਾਰ ਤੋਂ ਜਤਿੰਦਰ ਸਿੰਘ ਕੇਂਦਰੀ ਮੰਤਰੀ ਮੌਜੂਦ ਨੇ, ਉੱਥੇ ਦੇਖੋ ਕਿ ਪੰਜਾਬ ਸਰਕਾਰ ਤੋਂ ਹਰਜੋਤ ਬੈਂਸ ਵੀ ਉੱਥੇ ਮੌਜੂਦ ਨਜ਼ਰ ਆਏ ਨੇ। ਸੋ ਤਸਵੀਰਾਂ ਉਹ ਦੱਸਦੀਆਂ ਨੇ ਕਿ ਅੱਜ ਗੱਲ ਕਿਸੇ ਪੰਜਾਬੀ ਦੀ, ਕਿਸੇ ਹਰਿਆਣਵੀ ਦੀ, ਕਿਸੇ ਹਿਮਾਚਲੀ ਦੀ ਨਹੀਂ, ਅੱਜ ਗੱਲ ਭਾਰਤੀ ਦੀ ਹੋ ਰਹੀ ਹੈ, ਜੋ ਤਸਵੀਰਾਂ ਬਿਆਨ ਕਰ ਰਹੀਆਂ ਨੇ। ਬਿਲਕੁਲ ਬਿਲਕੁਲ। ਸੋ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਅੱਜ ਭਾਰਤ ਦੇ ਲਈ ਅੱਜ ਦਾ ਇਹ ਪਲ ਕਿੰਨਾ ਕੁ ਸੋਹਣਾ ਹੋ ਸਕਦਾ ਹੈ, ਜੋ ਇਤਿਹਾਸ ਦੇ ਪੰਨਿਆਂ 'ਚ ਦਰਜ ਹੋ ਜਾਵੇਗਾ? ਬਿਲਕੁਲ ਠੀਕ ਹੈ। ਈਸਰੋ ਦੇ ਵਿੱਚ ਜਿਹੜੇ ਵਿਗਿਆਨੀ ਨੇ ਉਹ ਵੀ ਸਾਰੇ ਮੁਲਕ ਸੂਬਿਆਂ ਦੇ ਵਿੱਚ ਵੀ ਆਉਂਦੇ ਨੇ, ਕੋਈ ਕਿਸੇ ਚੋਂ, ਕਿਉਂਕਿ ਕੰਪੀਟੀਸ਼ਨ ਬਹੁਤ ਹੈ ਸਿਲੈਕਸ਼ਨ ਦਾ। ਉਹਦੇ 'ਚ ਕਾਫੀ ਐਦਾਂ ਨਹੀਂ ਆ ਵੀ ਉਹੀ ਵੀ ਚੱਕ ਕੇ ਭਰਤੀ ਕਰਕੇ ਵੀ ਕੋਈ ਟੈਸਟ ਦਾ ਨਕਲ ਮਾਰ ਕੇ ਹੋ ਗਏ, ਕਾਫੀ ਕੰਪੀਟੀਸ਼ਨ ਹੁੰਦਾ ਹੈ। ਔਰ ਹਰ ਤਰ੍ਹਾਂ ਦੇ ਵਿਗਿਆਨੀ ਨੇ ਉਹਦੇ 'ਚ ਫਿਜ਼ਿਕਸ ਵਾਲੇ ਨੇ, ਭੌਤਿਕ ਵਿਗਿਆਨ ਵਾਲੇ, ਰਸਾਇਣ ਵਿਗਿਆਨ ਵਾਲੇ, ਉਹਦੇ 'ਚ ਕੰਪਿਊਟਰ ਵਾਲੇ, ਉਹਦੇ 'ਚ ਰੋਬੋਟਿਕ ਸਾਇੰਸ ਵਾਲੇ, ਉਹਦੇ 'ਚ ਮਕੈਨੀਕਲ ਇੰਜੀਨੀਅਰ, ਬੜੀ ਤਰ੍ਹਾਂ ਦੇ ਵਿਗਿਆਨੀ ਨੇ ਜਿਹੜੇ ਉਹ ਈਸਰੋ ਨੂੰ ਚਲਾ ਰਹੇ ਨੇ ਪੂਰੇ ਦੇ ਪੂਰਾ। ਦੇਖਣ ਨੂੰ ਇੱਕ ਈਸਰੋ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ, ਯਾਨੀ ਕਿ ਭਾਰਤੀ ਪੁਲਾੜ ਖੋਜ ਸੰਸਥਾ। ਉਸ ਸੰਸਥਾ ਦੇ ਵਿੱਚ ਜਿਵੇਂ ਉੱਥੇ ਵਿਗਿਆਨੀ, ਟੈਕਨੀਸ਼ੀਅਨ, ਹੋਰ ਅਮਲਾ ਫੈਲਾ,
ਉਹ ਦਫ਼ਤਰਾਂ ਦੇ ਜਿਹੜੇ ਅਮਲਾ ਫੈਲਾ ਹੈ, ਉਹ ਸਾਰੇ ਦਾ ਸਾਰਾ ਤੇ ਹੋਰ ਇੰਡਸਟਰੀ ਜੀ ਤੁਸੀਂ ਉਹ ਸਮਾਨ ਤਿਆਰ ਕਰਵਾਉਣਾ ਕਈ ਵਾਰੀ, ਉਹ ਸਾਰੇ ਦੇ ਸਾਰੇ ਜਿਵੇਂ ਉਹਦੇ 'ਚ ਸ਼ਾਮਲ ਨੇ, ਇਸੇ ਤਰ੍ਹਾਂ ਹੀ ਅੱਜ ਸਾਰੇ ਭਾਰਤੀ ਜਿਹੜੇ ਨੇ ਉੱਥੇ ਇਕੱਠੇ ਹੋ ਕੇ, ਜਿਹੜਾ ਉੱਥੇ ਨਹੀਂ ਜਾ ਸਕਦਾ ਉਹ ਥਾਂ ਥਾਂ ਦੇ ਉੱਤੇ ਟੈਲੀਵਿਜ਼ਨ ਦੇ ਉੱਤੇ ਦੇਖ ਰਿਹਾ ਹੈ ਵੀ ਅੱਛਾ ਨਹੀਂ ਸਾਡਾ ਜਾ ਰਿਹਾ। ਜਿਵੇਂ ਅਸੀਂ ਕਦੇ ਕਈ ਵਾਰੀ ਲੋਕ ਆਪਣਾ ਦਿਨ ਕੋਈ ਮਨਾਉਂਦੇ ਨੇ ਜਦ, ਉਹ ਦੂਰ ਬੈਠਿਆਂ ਨੂੰ ਆਪਣਾ ਵੀਡੀਓ ਤੇ ਨਾਲ ਜੋੜ ਲੈਂਦੇ ਨੇ। ਸੋ ਅੱਜ ਅਸੀਂ ਵੀਡੀਓ ਤੇ ਜੁੜ ਕੇ ਇਹ ਮਹਿਸੂਸ ਕਰ ਰਹੇ ਹਾਂ ਕਿ ਅੱਜ ਇਹ ਇੱਕ ਭਾਰਤ ਜਿਹੜਾ ਇੱਕ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਨਿਬੜਾਏ। ਹੁਣ ਮੈਨੂੰ ਐਂ ਲੱਗਦਾ ਹੈ ਵੀ ਸਾਡੀ ਸਰਕਾਰ ਨੂੰ ਵੀ ਕਹਿਣਾ ਭਾਵੇਂ ਇਸ ਵੇਲੇ ਜ਼ਰੂਰੀ ਮੈਨੂੰ ਲੱਗਦਾ ਹੈ, ਉਹਨੂੰ ਵੀ ਦੁਬਦਾ ਦੂਰ ਕਰ ਦੇਣੀ ਚਾਹੀਦੀ ਆ ਵੀ ਏਕੇ ਨਾਲ ਅਸੀਂ ਬਹੁਤ ਕੁਝ ਕਰ ਸਕਦੇ ਹਾਂ ਜੇ ਪਾੜੇ ਰਹੇ, ਜੇ ਇੱਕ ਦੂਜੇ ਨੂੰ ਪਾੜ ਕੇ ਰੱਖਿਆ ਗਿਆ, ਹਿੰਦੂ ਸਿੱਖ ਮੁਸਲਮਾਨ ਈਸਾਈ ਦਲਿਤ ਨੌਨ ਦਲਿਤ ਹਿੰਦੀ ਪੰਜਾਬੀ ਮਰਾਸੀ, ਇਹ ਜੇ ਇਸ ਤਰ੍ਹਾਂ ਪਾਲ ਕੇ ਰੱਖਿਆ ਗਿਆ ਆਦੀਵਾਸੀ, ਤੇ ਫਿਰ ਇਹ ਮੁਲਕ ਨਹੀਂ ਆਣਾ। ਐਂ ਇਕੱਠੇ ਹੋ ਕੇ ਆਹ ਦੇਖੋ ਸਾਰੇ ਤੁਸੀਂ ਇਹਨਾਂ ਨੂੰ ਪੁੱਛ ਕੇ ਦੇਖਿਓ, ਕੋਈ ਉੜੀਸਾ ਦਾ ਹੋਊਗਾ, ਕੋਈ ਬੰਗਾਲ ਦਾ ਹੋਊ, ਕੋਈ ਤਾਮਿਲਨਾਡੂ ਦਾ ਹੋਊ, ਕੋਈ ਕੇਰਲਾ ਦਾ ਹੋਊ, ਕੋਈ ਕਰਨਾਟਕਾ ਦਾ ਹੋਊ, ਕੋਈ ਮਹਾਰਾਸ਼ਟਰ ਦਾ ਹੋਊ, ਕੋਈ ਗੁਜਰਾਤ ਦਾ ਹੋਊ, ਕੋਈ ਪੰਜਾਬ ਦਾ ਹੋਊ, ਇਹ ਸਾਰੇ ਵਿਗਿਆਨੀ ਰਲ ਕੇ ਕਰਦੇ ਨੇ। ਇਹ ਟੀਮ ਵਰਕ ਹੈ, ਟੀਮ ਤੋਂ ਬਗੈਰ ਹੋ ਹੀ ਨਹੀਂ ਸਕਦਾ ਕੰਮ। ਜਿਵੇਂ ਅਸੀਂ ਟੀਮ ਵਰਕ ਦੇ ਨਾਲ ਦੁਨੀਆ ਦੇ ਵਿੱਚ ਇਹ ਕਰਿਆ, ਅੱਜ ਲਾਂਚ ਕਰਨ ਵੇਲੇ ਵੀ ਅਸੀਂ ਜਿਵੇਂ ਟੀਮ ਵਰਕ ਦਾ ਸਬੂਤ ਦਿੱਤਾ ਹੈ, ਮੈਨੂੰ ਲੱਗਦਾ ਵੀ ਜੇ ਕਿਤੇ ਅਸੀਂ ਆਪਣੀ ਸਿਆਸਤ 'ਚ ਵੀ ਇੱਕ ਟੀਮ ਵਰਕ, ਵਿਰੋਧ ਇੱਕ ਦੂਜੇ ਦਾ ਇੱਥੇ ਵੀ ਵਿਗਿਆਨੀ ਵੀ ਕਰਦੇ ਨੇ, ਉਹਨਾਂ ਨੇ ਵੀ ਇੱਕ ਦੂਜੇ ਤੋਂ ਅੱਗੇ ਨਿਕਲਣਾ ਹੁੰਦਾ ਹੈ, ਪਰ ਉਹਦੀ ਸੀਮਾ ਹੈ, ਉਹ ਸੀਮਾ ਦੇ ਅੰਦਰ ਰਹਿ ਕੇ ਜੇ ਸਾਡਾ ਬਾਕੀ ਸਿਆਸਤਦਾਨ ਬਿਊਰੋਕਰੇਟ ਇਸ ਤਰ੍ਹਾਂ ਕਰੀਏ, ਅਸੀਂ ਦੇਸ਼ ਨੂੰ ਇਕੱਠਾ ਕਰੀਏ, ਤਾਂ ਅਸੀਂ ਦੁਨੀਆ ਦੇ ਵਿੱਚ ਜਿਹੜੀ ਅਸੀਂ ਚਾਹੁੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਪਾਵਰ ਬਣ ਜਾਣਾ। ਆ ਹੁਣੀ ਪਿੱਛੇ ਜਿਹੜਾ ਮੀਟਿੰਗ ਕਰਕੇ ਹਟਿਆ, ਉਹਦੇ ਵਿੱਚ ਜਿਹੜੇ ਸੀ ਰੂਸ, ਚੀਨ, ਅਮਰੀਕਾ, ਪਾਕਿਸਤਾਨ ਈਵਨ, ਉਹਦੇ ਨਾਲ ਜਦ ਤੁਸੀਂ ਰਲ ਕੇ ਮੀਟਿੰਗਾਂ ਕਰਦੇ ਹੋ ਤਾਂ ਤੁਸੀਂ ਭਾਰਤ ਦੇ ਲੋਕਾਂ ਨੂੰ ਇਕੱਠੇ ਕਰ ਲਓ, ਫਿਰ ਦੇਖੋ ਭਾਰਤ ਨੰਬਰ 1 'ਚ ਕਿਵੇਂ ਪਹੁੰਚਦਾ। ਜਿਹਨੂੰ ਅਸੀਂ ਕਹਿੰਦੇ ਹਾਂ ਪਤਾ ਨਹੀਂ ਸੋਨੇ ਦੀ ਚਿੜੀਆ ਕਹੀ ਜੀ ਸੀ ਨਹੀਂ, ਜੋ ਜਿੰਨੇ ਅਵਸ਼ੇਸ਼ ਮਿਲਦੇ ਉਹਨਾਂ 'ਚ ਕਾਫੀ ਚੰਗਾ ਵੀ ਸੀ, ਐ ਨਹੀਂ ਸੀ, ਅਸੀਂ ਬਹੁਤ ਪਿੱਛੇ ਸੀਗੇ, ਪਰ ਅਸੀਂ ਹੁਣ ਜ਼ਰੂਰ ਸੋਨੇ ਦੀ ਚਿੜੀਆ ਬਣਾ ਸਕਦੇ ਹਾਂ, ਪਰ ਬਣਾ ਅਸੀਂ ਮਿਲ ਕੇ ਸਕਦੇ ਹਾਂ। ਇੱਕ ਮੈਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਕਹਿ ਕੇ ਗੱਲ ਖਤਮ ਕਰਾਂਗਾ, ਏਕਤਾ ਦੀ। ਇੱਥੇ ਏਕਤਾ ਜੇ ਤੁਸੀਂ ਦੇਖੀ ਹੈ, ਉਹਨੇ ਆਖਿਆ, ਕਹਿੰਦਾ ਲੱਖ ਜ਼ੁਲਫਾਂ ਦੀ ਸਾਂਝੀ ਬੁੰਤਰ ਬਾਂਝੇ ਸਾਂਝਾ ਜਾਲ ਵਲੇ, ਲੱਖ ਬੁੱਲੀਆਂ ਦਾ ਸਾਂਝਾ ਹਾਸਾ ਬਿਜਲੀ ਦੇ ਵਿਖਾਲ ਵਲੇ, ਲੱਖ ਨੈਣਾ ਦੀ ਸਾਂਝੀ ਚਮਕਣ ਬਲੇ ਲੱਖ ਮਸ਼ਾਲ ਵਲੇ, ਲੱਖ ਦਿਲਾਂ ਦੀ ਸਾਂਝੀ ਧੜਕਣ ਲਿਆਵੇ ਕੋਈ ਭੁਚਾਲ ਵਲੇ, ਇੱਕ ਵੇਰਾਂ ਜੇ ਹਿੰਦੀਓ ਰਲ ਕੇ ਨੱਚ ਪਵੇ ਏਦਾਂ ਨਾਲ ਵਲੇ, ਫਿਰ ਕਿਉਂ ਨਾ ਹੋਵਨ ਸੱਚ ਤੁਹਾਡੇ ਸੁਪਨੇ ਅਤੇ ਖਿਆਲ ਵਲੇ, ਫਿਰ ਸਾਡੇ ਸੁਪਨੇ ਖਿਆਲ ਸੱਚ ਹੋਣਗੇ। हाँ बिल्कुल। सो इस विचाले तुहानू तस्वीरां एक बारी जरूर दिखाने हैं, क्योंकि ये प्रोसैस बाय प्रोसैस चीज़ां चलदियां ने। जिस तरीके दे नाल चंद्रयान 3 नू लॉन्च किया गया, उस तो बाद उस सैपरेशन वाला पार्ट, और ये देखो ये तस्वीरां आ रही हैं कि जो दस रही ने कि साइंटिस्ट जिन्हां दी 3 साल 11 महीनों की मेहनत सी, अज उन्हां दी ताड़ियां दी गूंजां, अज उन्हां दे चेहरे दी मुस्कुराहटां, और कईयां दे अखां दे विच अंजू भी साफ तौर ते दस रहे ने कि सक्सेसफुली लॉन्च हो चंद्रयान 3 हुण 23 तो 24 अगस्त नूं जो 40 दिन का है, 42 दिनों का सफर है, उस तो बाद जो सामने निकलेगा, जिस खोज से निकली है चीज, जिस खोज से इसरो भेजा गया वो चीज़ां सामने आउणगियां। सो हुण जिहड़े चीफ ने इसरो दे वो हुणे संबोधन भी करनगे ते सक्सेसफुली सो इस वेले हुणे इसरो दे चीफ जो थोड़ी देर तक हुणे संबोधन करनगे, और तुसी तस्वीरां दे विच देख सकदे हो कि पहली लाइन दे विच साइंटिस्ट बैठे ने। इंडिया, Chandrayaan 3 has started its journey towards moon. Our dear LVM-3 has already put Chandrayaan 3 craft into the precise orbit around Earth. 170 by 36,500 kilometer was its intended target orbit, and it is precisely there now. And let us wish all the best for the Chandrayaan 3 craft to make its further orbit racing maneuvers and travel towards moon in the coming days. So let me wish all the very best to Chandrayaan 3 for its further journey towards moon. Before that, let me introduce the team behind this mission.
the mission director, Mr. Mohan Kumar, and also the project director of LVM3, and we have also the mission director for the Chandrayaan 3 craft, the project director of Chandrayaan 3, Veera Muthuvel. So over to them. Mohan. Thank you, sir. Honorable Minister of State for Science and Technology and Departments of Space and Atomic Energy, Dr. Jitendra Singh, respected Chairman Isro and Secretary Department of Space, former secretaries of the department, invited dignitaries, respected dignitaries and invitees, I am very happy to report here that the LVM3 M4 vehicle has injected the Chandrayaan 3 satellite to the precise orbit, and once again the vehicle is proved to be the most reliable heavy lift vehicle of Indian Space Research Organization. Congratulations to the teamwork of ISRO family. I would like to appraise three things here. The vehicle systems are in the continuous process of quality improvement, especially in the event of our human rating efforts towards making the systems reliable. Secondly, the payload also, capability of the payload also is improved by mission strategies as well as vehicle engineering approaches. We are in the process of increasing the launch frequency of this vehicle considering the national requirements as well as satellite demands. Here, so many improvements we have incorporated in this vehicle. For example, the S200 nozzle, they are processed exactly as per the human rating standards, enabling us to have 100% NDT, and the inherent pocket erosion characteristics are removed. The L100 stage Vikas engine, mostly it is 100% qualified to be the human rated engine with indigenously developed LET throats, and the back wall gas entry also is eliminated, and it is a perfect system. Yes, and CE20 stage also is perfectly actually, sir. Good. So we will describe all those details later because of shortage of time. Yes, sir. I take this opportunity to thank all the mission executives because mission executives for all the supports all along the launch campaign process as well as the launch. Once the launch manifest is released and mission executives are identified, really this is a penance of so many across the ISRO centers, our launch vehicle centers, VSSC, LPSC, IPRC, IASU, SDSC, SHAR, URSC and SAC, along with all our industrial partners, major players to the small-scale industries who supply us with all the deliverables in time, quality products, the suppliers of chemicals, propellant ingredients, suppliers of avionics systems, and our own GOCO facility operators. Actually, the industrial manpower is really our ISRO's virtual manpower. Everybody's efforts went into this, and also the prayers and best wishes of all our seniors, retired executives, everyone's prayers and our own family members. I take this opportunity to pray God Almighty for all the blessings in the form of this success, which was the penance by the ISRO family for last 73 days. And my prayerful pranams for the successful continuous operations of the Chandrayaan spacecraft, for its safe and soft landing on lunar surface and further experiments. Thank you. Jai Hind. Respected Chairman ISRO, Center Directors, dignitaries and my team Chandrayaan 3, very happy to note that our Chandrayaan 3 has been injected into an intended orbit with very close orbital parameters. Congratulations and thanks to LVM3 team. And all our spacecraft health parameters are normal, including the power generations in both propulsion module and lander module. Our journey to moon has begun now for the most awaited soft landing. We'll be closely monitoring and controlling the spacecraft from ISRAC Bangalore.
Many critical events are lined up, starting from earthbound maneuvers, insertion into the Lunar's orbit, and separation of lander, and set of deboost maneuvers, and finally the power descent phase for a soft landing. I take this opportunity to thank Chairman Isro, Director USA, and all the center directors for entrusting me this opportunity, who have been the motivational and guidance force behind this mission. My special thanks to Chandrayaan 3 project executives, Associate Project Director Kalpana, Deputy Project Directors, Project Managers across the ISRO centers who have provided an excellent support in building the spacecraft. My special thanks to the expert committees for their constant guidance throughout the various stages of the project. I also thank the various work centers and industries who have contributed directly and indirectly to this mission. My special thanks to URSC council members, group directors, deputy directors across the ISRO centers, and looking forward for the soft landing with all your wishes and blessings from the God. Thank you. We have our Honorable Minister for Space, Minister of State for Space, Dr. Jitendra Singh ji, amongst us during this historic occasion of success of launching of LVM-3. So we would like to hear a few words from him. Over to you, sir. It is indeed a moment of glory for India and a moment of destiny for all of us over here at Sriharikota who are a part of the history in making. Thank you, Team ISRO, for making India proud. And thank you, Honorable PM Narendra Modi ji, for having made this possible by unlocking the gates of Sriharikota and enabling the India's space sector. You would recall, Honorable Prime Minister had very recently said, sky is not the limit. And living by his words, I think the Chandrayaan today has gone beyond the limits of sky to discover the unexplored horizons of the universe beyond. Ladies and gentlemen, this day today, the 14th of July 2023, is also a day of vindication. Vindication of the dream that Vikram Sarabhai saw 6 decades ago. He might have been short of resources, but never short of confidence. And when we see those pictures of a launcher vehicle being carried on the carriage of a bicycle, without any remorse, without any slightest embarrassment, that is because Vikram and his team had faith in themselves, faith in India's potential, faith in India's acumen. And today, here, we are vindicating and we are reiterating India's indigenous capabilities, living up to the ideal of Atmanirbhar Bharat. And before I conclude, ladies and gentlemen, as Mother India enters into the next 25 years of this Amrit Kal, she pledges to play a leading global role in the emerging world scenario of 21st century. Thank you and congratulations once again. Thank you, sir. We will also introduce the directors of the centers who have done all those great work of building the rocket, building the scientific instruments for Chandrayaan-3, the Chandrayaan spacecraft itself, and made all those critical systems, and also the agencies who are going to handle the rest of the mission part, the tracking and the ground stations, and all those teams are here. So I request the directors of those centers to join. First, Director of Vikram Sarabhai Space Center. Good afternoon, India. In last 1 year, this is the 10th mission, including the precise landing of the reusable launch vehicle. So with this mission, this is the 7th mission of LVM-3, the successful mission.
With this, the success rate of LVM3 is 100%. And this is the ideal vehicle for Gaganyaan. Some of the changes that we are incorporating in Gaganyaan, we have implemented here. And the Mark III has crossed the reliability of 0.9 and inching forward. So I take this opportunity to salute the entire Isro community, especially the VSC community and all launch vehicle centers, industry partners for making the stages, making the sub-assemblies and testing. In fact, this is the third launch of LVM3 in 1 year. You know, the realizing the stages, assembling, testing, and then launching 3 LVM3s in 1 year is a Herculean task. I salute the industry as well as all the ISRO centers for this. And I wish all the very best. We know that when the beginning is good, the ending has to be good. I wish all the very best to the Chandrayaan for its solitary journey through the vastness of space and for making a feather-like soft landing in the 4th week of August. Good luck. Thank you. Dr. Narayanan, Director LPSC. Good afternoon to all of you. It is a historical event for Indian space program and a proud moment for all the Indians across the globe on this momentous occasion of the successful launch of the Chandrayaan 3. 3-in-1 spacecraft in the required orbit with the highest level of precision by our heaviest launch vehicle LVM3. After the 2 launches of LVM3 vehicle this year, this vehicle is realized in the record shortest time. Today, once again, all the vehicle systems have performed, demonstrated the 7th successful launch. As you all know, the entire spacecraft community has put wholehearted effort during last 4 years, and we have realized a marvelous, great scientific satellite. For this mission, the entire vehicle performance is as expected, as predicted. In fact, the precision in which the satellite is launched shows the reliability of this vehicle. And we too have 4 liquid propulsion modules, 2 in the launch vehicle. The L110 stage, C25 stage, it has performed extremely well along with all other vehicle systems. We too have 2 more propulsion modules, one for taking the spacecraft to the moon, another one for soft landing. I think it is already well integrated, the system health is very good. Today's success is the culmination of the dedicated, smart and hard work of all the ISRO team members and the work culture of ISRO and the review process what we follow. I am sure all further mission operations will be a grand success and we'll have the successful soft landing. On this occasion, let me congratulate and compliment the members of ISRO team, our family members who have really sacrificed, the partners from industry and academia, and the various review fora. Thank you. Jai Hind. The Chandrayaan craft was built at the URO Satellite Center, so I request the Director of URC to speak. Good afternoon, ladies and gentlemen. I take this opportunity to first thank my colleagues from the Launch Vehicle Center for providing a textbook-like launch for Chandrayaan 3 on its journey towards moon. Thank you very much. And as Director LPSC and Director VSSC mentioned, realizing this kind of launch vehicle, third launch vehicle within a year's time is indeed a Herculean task. And thank you very much for the effort that has been put by all the members of the launch vehicle community and the industry supporting them. Coming to Chandrayaan 3, Mohan was telling that it is a penance. In fact, it is a penance of the Chandrayaan 3 team for the last 4 years, which has come today as an outcome. It is sitting like a brain sitting inside the head of a human being on that mighty vehicle. On top of that, that satellite was sitting, and it was such a happy moment to see that satellite getting separated
And our work continues from now for the next 42 days till we reach the lunar orbit and touchdown softly on moon. So we'll speak the rest of the things after the soft landing on top of moon. Till then, thank you very much for all the members of the satellite community and the industry for your support, which has been continuing over several years, and I am sure will continue in future also. Thank you very much. Space Application Center Ahmedabad plays very important role in our scientific instruments and building of the satellites. Over to Director SAC, Nilesh Desai. Thank you. Good afternoon, everybody. At the outset, let me compliment Team Isro for this excellent work, and especially vehicle team as well as the project team. And as we begin this historic journey towards moon, well begun is half done, as it is said. So I'm sure that we'll succeed in our effort and endeavor to land on moon safe and in secured manner with a soft landing after 45 days. So I wish all the best to all the people who have contributed directly or indirectly, and especially to the project team, spacecraft team, as well as my team at Space Application Center, who has developed sensors and other hazard detection and avoidance system which will help for a secured and safe landing on moon. So once again, I thank all who have contributed in this mission. Thank you. Director of this center, Satish Dhawan Space Center, is the chairman of the Launch Authorization Board and also realizing the solid motors of this rocket. So over to Director SDSC Shah Rajarajan. Honorable Minister of Science and Technology, Dr. Jitendra Singh, respected Chairman, our mentors and the dignitaries present here, and the entire Isro family. A very successful launch, and hearty congratulations to all the LVM-3, M4 and Chandrayaan-3 mission. So once again, the fat boy has done its job and put a very precisely our prestigious lunar mission Chandrayaan-3 in the transfer orbit. And I congratulate the SDSC SHAR team, because throughout this launch, we had many launch campaigns of 355 and 56. Along with that, we are proud to have this. In spite of the weather conditions here, we have successfully launched LVM-3 in the prescribed launch window time between July 12th and 19th. And we had a very good, smooth campaign here, and all the hearty congratulations to the entire launch vehicle team, as well as for the last 2 months for hosting the Chandrayaan-3 team here and carrying out all the tests to make sure that Chandrayaan-3 is also ready for the mission. And I also thank our entire logistics team who handled this huge crowd throughout this campaign period, in particular last 2-3 days. And my sincere thanks to the various Indian industries who are now participating in various aspects of solid motor processing as well as the assembly activities of our launch vehicle to make it successful. And I wish a glorious success in the future to come. And I wish, as mentioned in the last week of August, to have a successful soft landing of Chandrayaan-3 lander on the moon surface and to make history. Once again, thank you. Jai Hind. ਦੇ ਚੀਫ ਨੂੰ ਚੇਅਰਮੈਨ ਨੂੰ ਕੇਂਦਰੀ ਮੰਤਰੀ ਜਤਿੰਦਰ ਸਿੰਘ ਨੂੰ ਤੇ ਹੋਰ तमाम ਉਨ ਸਾਇੰਟਿਸਟ ਨੂੰ ਜਿਨ੍ਹਾਂ ਦੀ 3 ਸਾਲ 11 ਮਹੀਨੇ ਦੀ ਮਿਹਨਤ ਦਾ ਫਲ ਕਿ ਅੱਜ ਚੰਦਰਯਾਨ 3 ਸਕਸੈਸਫੁਲੀ ਲਾਂਚ ਹੋ ਗਿਆ। ਡਾਕਟਰ ਸਾਹਿਬ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਡਾਕਟਰ ਸਾਹਿਬ ਪਹਿਲਾਂ ਤਾਂ ਮਾਫੀ ਤੁਹਾਨੂੰ ਇਹਨੇ ਚਿਰ ਵੇਟ ਕਰਾਉਣ ਦੇ ਲਈ, ਕਿਉਂਕਿ ਦਰਸ਼ਕਾਂ ਤੱਕ ਉਹ ਵੀ ਪਹੁੰਚਾਉਣਾ ਬਹੁਤ ਜ਼ਰੂਰੀ ਸੀਗਾ ਕਿ ਆਖਿਰਕਾਰ ਜਦ ਲਾਂਚ ਹੋ ਗਿਆ ਸਕਸੈਸਫੁਲੀ, ਲਾਂਚ ਤੋਂ ਬਾਅਦ ਆਖਿਰਕਾਰ ਸਾਇੰਟਿਸਟ ਦੇ ਰਿਐਕਸ਼ਨ, ਕਿਉਂਕਿ ਅਸਲ ਖੁਸ਼ੀ ਦੇ ਅਸਲ ਕੰਗ੍ਰੈਚੁਲੇਸ਼ਨਸ ਦੇ ਅਸਲ ਵਧਾਈਆਂ ਦੇ ਪਾਤਰ ਉਹ ਨੇ ਜਿਨ੍ਹਾਂ ਦੇ 3 ਸਾਲ 11 ਮਹੀਨਿਆਂ ਦੀ ਮਿਹਨਤ ਦੇ ਚੱਕਰ ਦੇ ਵਿੱਚ ਅੱਜ ਇਹ ਸਫਲਤਾਪੂਰਵਕ ਜੋ ਹੈ ਚੰਦਰਯਾਨ 3 ਲਾਂਚ ਹੋ ਸਕਿਆ। ਜੀ ਨਹੀਂ ਬਿਲਕੁਲ ਠੀਕ ਸੀ, ਬਲਕਿ ਮੈਂ ਤਾਂ ਆਪ ਹੀ ਦੇਖ ਰਿਹਾ ਸੀ, ਮੈਨੂੰ ਖੁਸ਼ੀ ਹੁੰਦੀ ਹੈ। ਮੈਂ ਤਾਂ ਸਿਰਫ ਇੱਕ ਗੱਲ 2-3 ਇਹਦੇ ਚੋਂ ਇਹ ਸਾਨੂੰ ਸਮਝਣਾ ਚਾਹੀਦਾ ਵੀ ਕੁਝ ਮਿੰਟਾਂ ਦਾ, ਕਿਉਂਕਿ 108 ਸੈਕਿੰਡ ਦੇ ਵਿੱਚ ਦਾ ਫੇਰ ਚਲੇ ਜਾਣਾ ਸੀ। ਸਾਡੇ ਦਰਸ਼ਕਾਂ ਨੂੰ ਕਈ ਵਾਰ ਪਤਾ ਨਾ ਵੀ ਚੰਦਰਮਾ ਕਿੰਨੀ ਨੇੜੇ ਹੋ ਗਿਆ ਸਾਡੇ, ਜੇ ਅਸੀਂ ਦੇਖੀਏ ਦੂਰੀਆਂ ਨੂੰ ਅਸੀਂ ਕਿੰਨੀ ਤੇਜ਼ੀ ਨਾਲ ਤੈਅ ਕਰ ਲੈਂਦੇ ਹਾਂ। ਹਵਾਈ ਜਹਾਜ਼ਾਂ ਦੀਆਂ ਦੂਰੀਆਂ ਤਾਂ ਦੇਖਦੇ ਨੇ, ਪਰ ਜਿਹੜੇ ਪੁਲਾੜ ਯਾਨ ਨੇ ਉਹਨਾਂ ਦੂਰੀ ਕਿੰਨੀ ਤੇਜ਼ ਤੈਅ ਕਰਦੇ ਨੇ।
ਇਹਦੇ ਬਾਵਜੂਦ ਇੱਕ ਗੱਲ ਮੈਂ ਇੱਥੇ, ਕਿਉਂਕਿ ਇਹ ਸਪੇਸ ਦੀ ਗੱਲ ਚੱਲ ਰਹੀ ਹੈ, ਪੁਰਾਣ ਦੀ ਚੱਲ ਰਹੀ ਹੈ, ਇਹਦੇ ਉੱਤੇ ਕਹਾਂਗਾ ਵੀ ਅਜੇ ਵੀ ਜੇ ਅਸੀਂ ਸਾਤੋਂ ਅਗਲੇ ਸੂਰਜ ਕੋਲ ਜਾਣਾ ਹੋਵੇ ਤੇ ਲਾਈਟ ਦੀ ਸਪੀਡ, ਜਿਹੜੀ ਲਾਈਟ ਸਾਡੇ ਕੋਲ ਆਉਂਦੀ ਹੈ, ਜਿਹੜੀ ਲਾਸਟ ਆਈ ਉਹ 14 ਕਰੋੜ ਸਾਲ ਦੀ ਲਾਈਟ ਸਾਡੇ ਕੋਲ ਆ ਰਹੀ ਹੈ। ਅਸੀਂ ਸਮਝਿਆ ਵੀ 14 ਕਰੋੜ ਸਾਲ ਤੱਕ ਸਾਨੂੰ ਪਤਾ ਹੈ, 14 ਕਰੋੜ ਸਾਲ ਇੰਨੀ ਲਾਈਟ ਦੀ ਸਪੀਡ ਨਾਲ ਚੱਲਦੇ ਨੇ ਸਾਰੇ। ਅਸੀਂ ਲਾਈਟ ਈਅਰ ਕਹਿੰਦੇ ਆ। ਲਾਈਟ ਈਅਰ ਹੁੰਦਾ ਹੈ ਕਿ ਵੀ ਇੱਕ ਸਾਲ 'ਚ ਰੋਸ਼ਨੀ ਕਿੰਨੀ ਦੂਰੀ ਤੈਅ ਕਰਦੀ ਹੈ। ਜਿਵੇਂ ਇੱਕ ਸਕਿੰਟ ਦੇ ਵਿੱਚ ਰੋਸ਼ਨੀ 3 ਲੱਖ ਕਿਲੋਮੀਟਰ ਜਾਂਦੀ ਹੈ ਇੱਕ ਸਕਿੰਟ, ਤੇ ਉਹ ਤੋਂ ਹਿਸਾਬ ਲਾਓ ਵੀ ਕਿੰਨੀ ਦੂਰੀ ਹੋ ਗਈ, ਪੁਲਾੜ ਕਿੱਡਾ ਵੱਡਾ ਹੈ। ਸੋ ਇਹਦੀ ਖੋਜ ਦੇ ਵਿੱਚ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਵੀ ਪਾਗਲ ਹੋਦੇ ਬੰਦਾ, ਇਹ ਪੁਲਾੜ ਨੂੰ ਖੋਜ ਕਰਦਾ ਕਰਦਾ ਵੀ ਪਾਗਲ ਹੀ ਹੋ ਜਾਂਦਾ ਵੀ ਇਹ ਏਡਾ ਵੱਡਾ ਕਿੰਨਾ ਵਿਸ਼ਾਲ। ਜੇ ਇਸੇ ਕਰਕੇ ਅਸੀਂ ਕਹਿੰਦਾ ਬੇਅੰਤ, ਜਿਹੜਾ ਸ਼ਬਦ ਗੁਰਬਾਣੀ ਦੇ ਵਿੱਚ ਅਸੀਂ ਰੋਜ਼ ਵਰਤਦੇ ਹਾਂ, ਬੇਅੰਤ। ਬੇਅੰਤ ਦਾ ਮਤਲਬ ਹੈ ਐਂਡਲੈਸ, ਇਹਦੀ ਕੋਈ ਸੀਮਾ ਨਹੀਂ ਹੈ। ਤੇ ਇਸ ਕਰਕੇ ਏਡਾ ਵੱਡਾ ਜਿਹੜਾ ਹੈ, ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਨਾ, ਪਾਤਾਲਾ ਪਾਤਾਲ ਲਖ ਆਗਾਸ ਆਗਾਸ, ਓੜ ਕੋਟ ਕਪਾਲ ਥਕੇ ਵੇਦ ਕਹਿ ਨਿਕ ਬਾਤ। ਤੇ ਫਿਰ ਇਸੇ ਪੁਲਾੜ ਦੇ ਵਿੱਚ ਥਾਂ ਥਾਂ ਦੇ ਉੱਤੇ ਬੜੇ ਬੜੇ ਗ੍ਰਹਿ ਨੇ, ਬੜੇ ਬੜੇ ਤਾਰੇ ਨੇ। ਸਾਡਾ ਸੂਰਜ ਵੀ ਇੱਕ ਤਾਰਾ ਹੀ ਹੈ। ਤੇ ਇਸੇ ਪੁਲਾੜ ਦੇ ਬਾਰੇ ਵੀ ਇਹ ਬਣਿਆ ਕਿਵੇਂ, ਇਹਦੇ ਬਾਰੇ ਵੀ ਉਹਦੇ 'ਚ ਅਜੇ ਵੀ ਬਹੁਤ ਰਹਿੰਦ ਖੁੰਦ ਪਈ ਹੈ। ਤੇ ਕੋਈ ਉਹਨੂੰ ਡਾਰਕ ਐਨਰਜੀ ਕਹਿੰਦਾ, ਕੋਈ ਕੁਛ ਕਹਿੰਦਾ ਹੈ, ਪਰ ਗੁਰੂ ਨਾਨਕ ਦੇਵ ਜੀ ਨੇ ਉਹਦੇ ਬਾਰੇ ਬੜਾ ਸੋਹਣਾ ਇੱਕ ਬਿਆਨ ਕਰਿਆ ਹੋਇਆ ਹੈ। ਕਿਹਾ ਹੋਇਆ ਹੈ, ਅਰਬਦ ਨਰਬਦ ਧੁੰਦੂ ਕਾਰਾ, ਜਿੱਡੇ ਤੱਕ ਦੇਖੋਗੇ ਧੁੰਦ ਹੀ ਧੁੰਦ ਹੈ। ਤੋ ਧਰਨ ਨਾ ਗੱਗ ਨਾ ਹੁਕਮ ਪਾਰਾ, ਨਾ ਧਰਤੀ ਸੀ ਨਾ ਆਕਾਸ਼ ਸੀ, ਇਹੋ ਜਿਹੀ ਵੀ ਸਟੇਜ ਸੀ। ਹੁਣ ਇਹ ਧਰਤੀਆਂ, ਆਕਾਸ਼, ਇਹ ਚੰਦ ਸੂਰਜ ਸਾਰੇ ਬਣੇ ਨੇ, ਤੇ ਇਹਨਾਂ ਦੀ ਖੋਜ ਵੀ ਜ਼ਰੂਰੀ ਹੈ। ਜਦ ਵਿਅਕਤੀ, ਇਹ ਇੱਕ ਵਿਕਾਸ ਦੀ ਕਰਮ ਦਰ ਕਰਮ ਵਿਕਾਸ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਥੇ ਜੀਵ ਵੀ ਕੋਈ ਨਹੀਂ ਸੀ, ਨਾ ਤਦ ਜੀਓ ਨਾ ਜਿੰਦਾ, ਨਾ ਗੋਰਖ ਨਾ ਮਛਿੰਦਾ, ਨਾ ਗੁਰੂ ਗੋਰਖ ਸੀ, ਨਾ ਉਹਦਾ ਗੁਰੂ ਮਛਿੰਦਰਨਾਥ ਸੀ। ਇੱਥੇ ਲਾਈਫ ਵੀ ਕੋਈ ਨਹੀਂ ਸੀ, ਉਦੋਂ ਵੀ ਇਹ ਬ੍ਰਹਮੰਡ ਚੱਲਦਾ ਸੀ। ਤੇ ਜਦ ਇਹ ਮਨੁੱਖ ਬਣਿਆ ਇਹਦੇ ਉੱਤੇ, ਤੇ ਮਨੁੱਖ ਦਾ ਕੰਮ ਹੈ ਖੋਜੀ ਹੋਣਾ, ਮਨੁੱਖ ਦੀ ਵਿਰਤੀ ਖੋਜੀ ਹੈ। ਉਹ ਖੋਜੀ ਕੋਈ ਜ਼ਰੂਰੀ ਨਹੀਂ ਵੀ ਬਹੁਤ ਯੂਨੀਵਰਸਿਟੀਆਂ 'ਚ ਬੈਠ ਕੇ ਪੜ੍ਹੇ, ਉਹ ਆਮ ਤਾਰੇ ਦੇਖ ਕੇ ਲੋਕ ਅੰਦਾਜ਼ਾ ਲਾਉਂਦੇ ਸੀ ਸਮੇਂ ਦਾ, ਉਹ ਵੀ ਖੋਜ ਸੀ। ਸੋ ਮਨੁੱਖ ਖੋਜੀ ਹੈ। ਇਹ ਸਾਡੇ ਵਿਗਿਆਨੀਆਂ ਨੇ, ਆਪਾਂ ਦੇਖਿਆ ਵੀ ਕਿੰਨੇ ਸਾਰੇ ਤਰ੍ਹਾਂ ਤਰ੍ਹਾਂ ਦੇ ਰੰਗ ਰੂਪ ਸਾਰੇ ਬੈਠੇ ਸੀ, ਤੇ ਵਿਗਿਆਨੀ ਜਿਹੜੇ ਬੋਲ ਰਹੇ ਸੀ ਉਹਨਾਂ ਦੇ ਰੰਗ ਵੀ ਭਿੰਨ ਭਿੰਨ ਸੀਗੇ। ਤੇ ਪਰ ਇਹਦੇ ਬਾਵਜੂਦ ਉਹ ਸਾਰੇ ਵਿਗਿਆਨੀ ਭਾਰਤੀ ਨੇ, ਉਹਨਾਂ ਨੇ ਖੋਜ ਕਰੀ ਹੈ। ਇੱਕੋ ਗੱਲ ਮੈਨੂੰ ਜ਼ਰੂਰ ਲੱਗੀ ਹੈ ਵੀ ਵੂਮਨ ਸਾਇੰਟਿਸਟ, ਕਿਸੇ ਵੂਮਨ ਸਾਇੰਟਿਸਟ ਨੂੰ ਵੀ ਬੁਲਾਉਣਾ ਚਾਹੀਦਾ ਸੀ। ਸਾਡੇ ਮੇਲ ਡੋਮੀਨੇਟਡ ਸੋਸਾਇਟੀ 'ਚ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਰਹਿੰਦੀ ਹੈ ਵੀ ਵੂਮਨ ਨੂੰ ਸ਼ਿੰਗਾਰ ਦੇ ਤੌਰ ਤੇ ਰੱਖਦੇ ਨੇ, ਤੇ ਇਹਦੀ ਬਜਾਏ ਕਿ ਉਹ ਸਾਇੰਸ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀ, ਤੇ ਉਹ ਵੱਡੀ ਸਾਇੰਟਿਸਟ ਹੈਗੀ ਹੈ, ਪਰ ਉਹ ਕਿਸੇ ਨੂੰ ਜੇ ਇੱਕ ਨੂੰ ਬੁਲਾ ਦਿੰਦੇ ਤਾਂ ਕੋਈ ਹੱਦ ਨਹੀਂ ਸੀ। ਕਿੰਨੀਆਂ ਵੂਮਨ ਸਾਇੰਟਿਸਟ ਬੈਠੀਆਂ ਸੀ। ਸੋ ਉਹਦੇ 'ਚ ਮੈਨੂੰ ਫਿਰ ਇਹੀ ਲੱਗਦਾ ਹੈ ਵੀ ਸਾਨੂੰ ਕਿਤੇ ਨਾ ਕਿਤੇ ਗੱਲ ਭੁੱਲ ਨਹੀਂ ਕਰਨੀ ਚਾਹੀਦੀ ਕਿ ਅਸੀਂ ਇੱਕ ਤਾਂ ਵੂਮਨ ਨੂੰ, ਇੱਕ ਪੂਰੇ ਹਿੰਦੁਸਤਾਨ ਨੂੰ, ਪੂਰੇ ਭਾਰਤ ਨੂੰ ਜੋੜ ਕੇ ਰੱਖਣਾ। ਔਰਤਾਂ ਨੂੰ ਜਿੰਨਾ ਚਿਰ ਅਸੀਂ ਔਰਤਾਂ ਨੂੰ ਅੱਗੇ ਨਹੀਂ ਲਾਵਾਂਗੇ, ਮੈਂ ਛੋਟੀ ਜਿਹੀ ਇੱਕ ਗੱਲ ਕਹਿ ਕੇ ਆਪਦੀ ਗੱਲ ਕਰਾਂਗਾ ਕਿ ਔਰਤ ਨੂੰ ਮੈਂ ਕਿਉਂ ਵਾਰ-ਵਾਰ ਮੈਨੂੰ ਲੱਗਦਾ ਵੀ ਔਰਤਾਂ ਤੇ ਦਲਿਤ ਨੇ, ਇਹ ਆਦੀਵਾਸੀ ਨੇ, ਇੱਕ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਇਨੋਵੇਟਿਵ ਹੁੰਦੇ ਨੇ ਕਿਉਂਕਿ ਇਹਨਾਂ ਕੋਲ ਪੈਸਾ ਪੂਸਾ ਘੱਟ ਹੁੰਦਾ, ਔਰਤਾਂ ਹੁੰਦੀਆਂ ਨੇ, ਸਾਰਾ ਇਹਨਾਂ ਨੇ ਕੰਮ ਚਲਾਉਣਾ ਹੁੰਦਾ। ਔਰਤ ਜਿਹੜੀ ਹੈ, ਔਰਤ ਦਾ ਡਿਟਰਮੀਨੇਸ਼ਨ ਬਹੁਤ ਪੱਕਾ ਹੈ। ਜਿੱਥੇ ਉਹ ਫੈਸਲਾ ਕਰ ਲੇ ਮੈਂ ਆਹ ਕੰਮ ਕਰਨਾ, ਉਹਨੂੰ ਕੋਈ ਫਿਰ ਰੋਕ ਨਹੀਂ ਸਕਦਾ। ਬਿਲਕੁਲ। ਸੋ ਇਸ ਕਰਕੇ ਔਰਤਾਂ ਜਦ ਜਿੰਨਾ ਵੀ ਮੈਂ ਸਮਾਜ ਦੇ ਵਿੱਚ ਕੰਮ ਦੇਖਿਆ, ਜਿੱਥੇ ਔਰਤਾਂ ਇਕੱਠੀਆਂ ਹੋ ਗਈਆਂ ਉਹ ਕੰਮ ਹੋ ਜਾਂਦਾ, ਉਹ ਕੰਮ ਨਹੀਂ ਰੁਕਦਾ। ਲੋਕ ਤਾਂ ਕਹਿੰਦੇ ਉਹ ਕੰਮ ਕਰਨੀ, ਉਹ ਸਾਰਾ ਉਹ ਉਹਨਾਂ ਦੇ ਮਰਦਾਂ ਨੂੰ ਵੀ ਨਾਲ ਲਾ ਲੈਣਾ ਹੁੰਦਾ ਵੀ ਚਲੋ ਕਰੋ। ਸੋ ਇਸ ਕਰਕੇ ਇੱਕ ਵੂਮਨ ਨੂੰ ਅਸੀਂ ਮਾਨਤਾ ਦਈਏ। ਮਾਨਤਾ ਕੀ ਦਈਏ? ਉਹਦਾ ਹੱਕ ਹੈ, ਅਸੀਂ ਕੋਈ ਮਾਨਤਾ ਥੋੜ੍ਹਾ ਦੇਣੀ ਹੈ, ਯਾਨੀ ਕਿ ਉਹਨੂੰ ਪਛਾਣੀਏ ਉਹਦੀ ਮਹਾਨਤਾ ਨੂੰ। ਉਹੀ ਨਾ ਅਸੀਂ ਕਹੀ ਜਾਈਏ ਸਰਸਵਤੀ ਦੀ ਪੂਜਾ ਕਰਦੇ ਹਾਂ, ਅਸੀਂ ਇਹਦੀ ਦੁਰਗਾ ਦੀ ਪੂਜਾ ਕਰਦੇ ਹਾਂ। ਅਸੀਂ ਔਰਤ ਦੀ ਸੱਚੀ ਮੁੱਚੀ ਔਰਤ ਨੂੰ ਔਰਤ ਮੰਨੀਏ, ਤੇ ਦੂਜਾ ਅਸੀਂ ਜਿਹੜੇ ਡਾਊਨ ਟੂ ਡਾਊਨ ਉਹਨਾਂ ਨੂੰ ਮੰਨੀਏ। ਤੀਜਾ ਅਸੀਂ ਦੇਸ਼ ਨੂੰ ਇਕੱਠਾ ਕਰੀਏ। ਜਿੰਨਾ ਜ਼ਿਆਦਾ ਇਕੱਠਾ ਕਰਾਂਗੇ ਉਨਾ ਹੀ ਵਿਗਿਆਨ 'ਚ ਅਸੀਂ ਹੋਰ ਅੱਗੇ ਵਧਾਂਗੇ। ਵੀ ਜਿੰਨਾ ਅਸੀਂ ਰੰਗ, ਨਸਲ, ਭੇਦ, ਬੋਡੀ ਦਾ ਫਰਕ ਖਤਮ ਕਰਕੇ ਮਿਲ ਕੇ ਇਕੱਠੇ ਬਹਿ ਕੇ ਵਿਚਾਰ ਕਰਕੇ ਸੰਵਾਦ ਰਚਾ ਕੇ, ਜੇ ਅਸੀਂ ਸੰਵਾਦ ਨੂੰ ਬੰਦ ਕਰਾਂਗੇ ਤਾਂ ਵਿਕਾਸ ਨਹੀਂ ਹੋਏਗਾ ਵਿਗਿਆਨ ਦਾ। ਵਿਗਿਆਨ ਦਾ ਵਿਕਾਸ ਹੀ ਇਹ ਹੈ ਕਿ ਉਹ ਸੰਵਾਦ ਰਚਾਉਂਦੀ ਹੈ। ਉਹ ਇੱਕ ਦੂਜੇ ਨਾਲ ਬਹਿਸ ਕਰਦੇ ਨੇ,
ਉਹ ਕਹਿੰਦੇ ਨੇ ਵੀ ਨਹੀਂ ਤੇਰੀ ਗੱਲ ਐ ਨਹੀਂ, ਇਹ ਇਸ ਤਰ੍ਹਾਂ ਹੋਣੀ ਚਾਹੀਦੀ ਹੈ, ਦੂਜਾ ਕਹਿੰਦਾ ਨਹੀਂ ਇਸ ਤਰ੍ਹਾਂ ਹੋਣੀ ਚਾਹੀਦੀ ਹੈ, ਤੀਜਾ ਕਹਿੰਦਾ ਮੈਂ ਤਜਰਬਾ ਕਰਿਆ, ਉਹਦੇ 'ਚ ਤਾਂ ਗੱਲ ਤੁਹਾਡੀ ਦੋਵਾਂ ਦੀ ਗੱਲ ਨਿਕਲ ਰਹੀ ਹੈ। ਉੱਥੋਂ ਫਿਰ ਅਸੀਂ ਸੱਚ 'ਤੇ ਪਹੁੰਚਦੇ ਹਾਂ। ਇਸ ਕਰਕੇ ਸੱਚ ਦੀ ਖੋਜ ਕਰਨਾ ਜਿਹੜਾ ਇਹ ਬਹੁਤ ਜ਼ਰੂਰੀ ਹੈ। ਇਨਸਾਨ ਸੱਚ ਦੀ ਖੋਜ ਵਾਸਤੇ ਪੈਦਾ ਹੋਇਆ ਕਿ ਉਹ ਸੱਚ ਕੀ ਹੈ, ਉਹ ਸੱਚ ਇਹ ਹੈ, ਸੱਚ ਦੇ ਵਾਸਤੇ ਸੱਚੋਂ ਉਰੇ ਸਭ ਕੋ, ਉਹ ਸੱਚ ਲੱਭਣਾ ਸੀ ਵੀ ਬ੍ਰਹਮੰਡ ਹੈ ਕੀ, ਇਹ 'ਚ ਮਨੁੱਖ ਕਾਹਦੇ ਵਾਸਤੇ ਆਇਆ ਹੈ, ਕੀ ਕਰ ਰਿਹਾ ਹੈ। ਇਹ ਖੋਜ ਵੱਡੇ ਵੱਡੇ ਫਿਲਾਸਫਰ ਕਰਦੇ ਰਹੇ ਨੇ, ਇਹ ਹੁਣ ਵਿਗਿਆਨੀ ਕਰ ਰਹੇ ਨੇ ਪਦਾਰਥ ਦੇ ਰਾਹੀਂ। ਕੋਈ ਕਹਿੰਦਾ ਵੀ ਆਪਾਂ ਦੇਖਣਾ ਜੀਵਨ ਇੱਥੇ ਕਿਵੇਂ ਪੈਦਾ ਹੋਇਆ, ਚੰਦਰਮਾ ਵੀ ਇਸੇ ਕਰਕੇ, ਕੋਈ ਕਹਿੰਦਾ ਅਸੀਂ ਬਸਤੀਆਂ ਬਸਾਉਣੀਆਂ ਨੇ, ਕੋਈ ਕਹਿੰਦਾ ਅਸੀਂ ਦੂਜੇ ਗ੍ਰਹਿਆਂ ਦਾ ਦੇਖਣਾ, ਸ਼ੁੱਕਰ ਗ੍ਰਹਿ ਤੇ ਕੀ ਹੈ, ਸ਼ਨੀ ਤੇ ਕੀ ਹੈ, ਬ੍ਰਹਸਪਤੀ ਤੇ ਕੀ ਹੈ, ਇਹ ਸਾਰਾ ਕੁਝ ਕੋਸ਼ਿਸ਼ ਕਰ ਰਹੇ ਨੇ। ਸੋ ਪਦਾਰਥ ਦੀ ਖੋਜ ਬਹੁਤ ਜ਼ਰੂਰੀ ਹੈ, ਪਰ ਪਦਾਰਥ ਦੀ ਖੋਜ ਤਾਂ ਹੀ ਚੰਗੀ ਹੋਏਗੀ ਜੇ ਅਸੀਂ ਇੱਕ ਸਿਧਾਂਤ ਹੈ ਸੱਚ ਦੀ ਖੋਜ ਕਰ ਰਿਹਾ ਸੀ, ਪਰ ਸੱਚ ਤੋਂ ਉੱਪਰ ਇੱਕ ਹੋਰ ਚੀਜ਼ ਦੱਸੀ ਹੈ ਸਾਡੇ ਗੁਰੂ ਸਾਹਿਬ ਨੇ, ਹੋਰ ਕਿਸੇ ਨੇ ਉਹ ਗੱਲ ਕਹੀ ਨਹੀਂ, ਉਹ ਸਿਰਫ ਸੱਚ ਦੇ ਉੱਤੇ ਖੜ ਕੇ ਰਹੇ ਨੇ। ਉਹਨਾਂ ਕਿਹਾ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ। ਸਾਨੂੰ ਆਪਣਾ ਆਚਾਰ ਚੰਗਾ ਬਣਾਉਣਾ ਪਏਗਾ। ਉਸ ਆਚਾਰ 'ਚ ਸ਼ਾਮਲ ਹੈ ਕਿ ਅਸੀਂ ਕਿਸੇ ਨਾਲ ਘਿਰਨਾ ਨਾ ਕਰੀਏ, ਅਸੀਂ ਸਾਰਿਆਂ ਨੂੰ ਬਰਾਬਰ ਸਮਝੀਏ, ਅਸੀਂ ਹਰ ਇੱਕ ਨੂੰ ਮਾਨਤਾ ਦਈਏ, ਉਸਦੇ ਵਿਸ਼ਵਾਸ ਨੂੰ ਵੀ, ਉਹਦੇ ਧਰਮ ਨੂੰ ਵੀ, ਉਹਦੇ ਰੰਗ ਰੂਪ ਨੂੰ ਵੀ, ਉਹਦੀ ਜਾਤ ਨੂੰ ਵੀ, ਉਹਦੀ ਬੋਲੀ ਨੂੰ ਵੀ, ਉਹਦੇ ਸੰਸਾਧਨਾਂ ਨੂੰ ਵੀ। ਸੋ ਜੇ ਅਸੀਂ ਇਹ ਮਾਨਤਾ ਦਿਆਂਗੇ ਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਵਸੁਧਾ ਕੁਟੁੰਬਮ, ਅਸੀਂ ਸੱਚੀ ਮੁੱਚੀ ਉਹਨੂੰ ਜੇ ਲਾਗੂ ਕਰਾਂਗੇ ਤਾਂ ਸੱਚੀ ਮੁੱਚੀ ਜਿਹੜਾ ਭਾਰਤ ਹੈ, ਜਿਵੇਂ ਅਸੀਂ ਪ੍ਰਾਪਤੀ ਕੀਤੀ ਹੈ, ਅਸੀਂ ਡਾਕਟਰੀ 'ਚ ਬਹੁਤ ਪ੍ਰਾਪਤੀਆਂ ਕਰੀਆਂ ਨਾ, ਕਰੋਨਾ ਦੇ 'ਚ ਵੈਕਸੀਨ ਬਣਾ ਕੇ ਵੇਚਿਆ ਦੁਨੀਆ ਨੂੰ। ਸੋ ਅਸੀਂ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਹਾਂ, ਕੋਈ ਅਸੀਂ ਕਿਤੇ ਪਿੱਛੇ ਨਹੀਂ ਰਹਿਣ ਵਾਲੇ, ਪਰ ਸਾਡੇ 'ਚ ਸਿਰਫ ਏਕਤਾ ਦੀ ਘਾਟ ਹੋਣ ਕਰਕੇ, ਇਕੱਠੇ ਰਹਿਣ ਦੀ ਘਾਟ ਹੋਣ ਕਰਕੇ ਗੜਬੜ ਹੈ। ਮੈਂ ਇੰਨਾ ਹੀ ਕਹਾਂਗਾ, ਦਰਸ਼ਕਾਂ ਨੂੰ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਘੱਟੋ ਘੱਟ ਜਿੱਥੇ ਜਿੱਥੇ ਆਪਾਂ ਬੈਠੇ ਹਾਂ, ਜਿੰਨੇ ਦਰਸ਼ਕ ਉਹ ਜੇ ਫੈਸਲਾ ਕਰਨ ਯਾਰ ਮੈਂ ਨਹੀਂ ਇਸ ਪੰਗੇ 'ਚ ਪੈਣਾ ਇੱਕ ਦੂਜੇ ਨਾਲ ਲੜਨ ਦਾ, ਮੈਂ ਕਿਸੇ ਨੂੰ ਘਿਰਨਾ ਨਹੀਂ ਕਰਨੀ, ਹਾਂ ਗਲਤ ਹੈ ਗਲਤ ਨੂੰ ਗਲਤ ਕਹਿ ਦੇਣਾ, ਉਹ ਆਪਦਾ ਹੋਵੇ ਬੇਗਾਨਾ ਹੋਵੇ, ਆਪਦੇ ਬੇਗਾਨੇ ਦਾ ਭੇਦ ਨਹੀਂ ਜਾਣਨਾ। ਤੇ ਦੁੱਖ ਤੇ ਸੁੱਖ ਤਾਂ ਚੱਲਦੀ ਰਹਿੰਦੇ ਨੇ, ਜਿੱਤ ਹਾਰ ਚੱਲਦੀ ਰਹਿੰਦੀ ਹੈ। ਸੋ ਪਰ ਮੈਂ ਕਿਸੇ ਦੇ ਪ੍ਰਤੀ ਬੈਰ ਭਾਵ ਨਹੀਂ ਰੱਖਣਾ ਜਾਣ ਬੁੱਝ ਕੇ, ਨਾ ਕੋ ਬੈਰੀ ਨਾ ਹੈ ਬੇਗਾਨਾ ਸਗਲ ਸੰਗ ਹਮਕੋ ਬਣਾਏ। ਬਿਲਕੁਲ ਬਿਲਕੁਲ, ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ ਕਿ ਜੇਕਰ ਏਕਾ ਹੋਵੇਗਾ ਤੇ ਅੱਜ ਜਿਸ ਤਰੀਕੇ ਦੇ ਨਾਲ ਮਿਸ਼ਨ ਚੰਦਰਯਾਨ 3 ਸਕਸੈਸਫੁਲੀ ਲਾਂਚ ਹੋਇਆ, ਉਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੀ ਕਹਿ ਲਓ ਕਿ ਭਾਰਤ ਦੇ ਸਿਰਲੇਖ ਹੋਰ ਕहीं ਉਪਲਬਧੀਆਂ ਭਾਰਤ ਦੇ ਸਿਰਲੇਖ ਹੋ ਸਕਦੀਆਂ ਨੇ, ਅਜਿਹੀਆਂ ਉਪਲਬਧੀਆਂ ਜਿਨ੍ਹਾਂ ਦੀ ਪੂਰੀ ਦੁਨੀਆ ਜੋ ਹੈ ਉਹ ਲੋਹਾ ਮੰਨੇਗੀ ਔਰ ਇਤਿਹਾਸ ਦੇ ਪੰਨਿਆਂ ਦੇ ਵਿੱਚ ਉਹ ਦਰਜ ਹੋ ਜਾਵੇਗਾ। ਸੋ ਡਾਕਟਰ ਸਾਹਿਬ ਆਪਣਾ ਕੀਮਤੀ ਸਮਾਂ ਕੱਢਣ ਦੇ ਲਈ ਖਾਸ ਤੌਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸ਼ੁਕਰੀਆ ਜੀ, ਬਹੁਤ ਬਹੁਤ ਜੀ, ਤੁਸੀਂ ਬਲਕਿ ਮੈਨੂੰ ਮੌਕਾ ਦਿੱਤਾ ਹੈ, ਮੈਨੂੰ ਵੀ ਚੰਗਾ ਲੱਗਿਆ ਹੈ। ਥੈਂਕ ਯੂ ਸੋ ਮਚ, ਬਹੁਤ ਵੱਡੀ ਹਿੰਮਤ ਕਰੀ ਹੈ। ਥੈਂਕ ਯੂ ਸਰ, ਥੈਂਕ ਯੂ ਸੋ ਮਚ। ਸੋ ਬਿਲਕੁਲ ਅੱਜ ਦਾ ਦਿਨ ਭਾਰਤ ਦੇ ਲਈ ਬਹੁਤ ਹੀ ਗੌਰਵਮਈ, ਬਹੁਤ ਹੀ ਸ਼ਕਤੀਸ਼ਾਲੀ ਅਜਿਹਾ ਦਿਨ 14 ਜੁਲਾਈ 2023 ਜੋ ਇਤਿਹਾਸ ਦੇ ਪੰਨਿਆਂ ਦੇ ਵਿੱਚ ਹਮੇਸ਼ਾ ਦੇ ਲਈ ਦਰਜ ਹੋ ਗਿਆ, ਕਿਉਂਕਿ ਅੱਜ 3 ਸਾਲ 11 ਮਹੀਨਿਆਂ ਤੋਂ ਬਾਅਦ ਇਸਰੋ ਦਾ ਮਿਸ਼ਨ ਚੰਦਰਯਾਨ 3 ਸਕਸੈਸਫੁਲੀ ਲਾਂਚ ਹੋ ਗਿਆ। ਸੋ ਅੱਜ ਹਰ ਕੋਈ ਜਿੱਥੇ ਸਾਇੰਟਿਸਟ ਦੀਆਂ ਅੱਖਾਂ ਦੇ ਵਿੱਚ ਅਸੀਂ ਖੁਸ਼ੀ ਵੇਖ ਸਕਦੇ ਸੀ, ਖੁਸ਼ੀਆਂ ਦੇ ਹੰਝੂ ਵੇਖ ਸਕਦੇ ਸੀ, ਉੱਥੇ ਅੱਜ ਹਰ ਇੱਕ ਭਾਰਤੀ ਹੋਣ ਤੇ ਮਾਣ ਕਰ ਰਿਹਾ। ਸੋ ਸਾਂਝਾ ਟੀਵੀ ਦੇ ਪੂਰੇ ਪਰਿਵਾਰ ਵੱਲੋਂ ਹਰ ਇੱਕ ਇੰਡੀਅਨ ਨੂੰ, ਹਰ ਇੱਕ ਭਾਰਤੀ ਨੂੰ ਕੰਗ੍ਰੈਚੁਲੇਸ਼ਨਸ। ਸੋ ਇਸ ਪ੍ਰੋਗਰਾਮ ਦੇ ਵਿੱਚ ਨਹੀਂ, ਦੇਸ਼ ਦੁਨੀਆ ਦੀ तमाम ਵੱਡੀ ਖਬਰਾਂ ਤੇ ਹੋਰ ਪ੍ਰੋਗਰਾਮ ਦੇ ਲਈ ਜੁੜੇ ਰਹੋ ਸਾਂਝਾ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।